जिस तरह तुहानू पता है कि मैं इस प्रोग्राम के पहला अपनी किताब बरतानवी तो भारतीय समाज विचों पहला एक लेख पढ़दा तो फिर थोड़े टेलीफोन कॉल्स राही आप एक संवाद रचाने की कोशिश करते हैं उन्होंने नुकत्या उन्होंने पॉइंट्स से उन्होंने इशूज़ से जोड़े मैं उस लेख में उठाए होंगे जन के कुछ नुकते जिन्हों बारे शायद मैं गल ना की हो जिस तरह तुम्हें पता ही है कि मैं योजा लेख लिखदा योजा जन कि जे आर्टिकल्स है मेरी किताबों में होंगे जोड़े थोड़े नाल मेरे नाल ते आम पब्लिक दे नाल जो संबंधित होंगे तो समाजिक मसले नाल कंसर्न होंगे तो अज भी मैं जरा योजा एक लेख लैके आया तो मैं चाहना कि तुम तो वह शिरकत करो वह तो वो हिस्सा लो ताकि आप एक दूजे तो कुछ लर्न कर सकी किसी नतीजे पर पहुँच सकी। मेरा यही मानना कि कोई अंतम सच नहीं होंदा हैगा पर असी उस अंतम सच पर पहुँचने की रल मिल के कोशिश जरूर करते हैं तो टेलीफोन कॉल जो है तुम हूँ तो ही करना शुरू कर दो क्योंकि लेख कोई बहुत लंबा नहीं है ता कि मैं तुम्हें वो तो वह समा दे सकता तो टेलीफोन जो नंबर हैगा वो स्क्रीन के थले भी आ रहा है 0300-770-2246 तो जे तुम बरतानिया तो बहर तो टेलीफोन कर रहे हैं तो फिर तुम इंटरनेशनल कोड जोड़ा कि 00 है जन कि जो कोई होर जो भी है तो उस तो बाद जो बरतानिया का कोड हैगा 44 नंबर लाना पेगा तो फिर तुम 300-770-2246 नंबर कमाना पेगा। मैं हूँ तो ही एक बार फिर जिस तरह मैं हर बारी कहना है कि उन्होंने कॉलर्स का मैं बहुत धन्यवादी हाँ जो इस प्रोग्राम में शिरकत करते हैं तो उन्होंने दर्शकों का भी बहुत ज़्यादा धन्यवादी हाँ जो मेरे प्रोग्राम में देखते हैं तो मैं गाहे बगाहे फीडबैक भी देते हैं तो मैं आस है कि तुम मैं हूँ भी इस प्रोग्राम की फीडबैक जरूर दोगे तो मैं उन्होंने दर्शकों भी बेनती करना कि वह भी वो पार्टिसिपेट कर जोड़े कि चुप चाप सर प्रोग्राम ही देखते रहते हैं उन्होंने भी टेलीफोन कॉल्स करनी चाहिए टेलीफोन चक के तो उस तो बाद अपनी गलबात सा जरूर अपने विचार साझे करो तो मैं ये लेख पहला पढ़दा तो यदा ना जोड़ा है इस लेख का इस किताब चो भारतीय बरतानवी भारतीय समाज इस लेख का ना बरतानवी भारतीय सभ्याचार की तुलना लेख मैं रखा है भारतीय सभ्याचार दियां लाणतां दी गल करदिआं मेरे सामने कई मुद्दे आ रहे हैं भावें मैनूं इस गल दा पता है कि कोई भी सभ्याचार आदर्शक आइडियल नहीं हुंदा हैगा पर सभ्याचार दियां खामियां नूं दूर करन दा जतन तां हुंदा ही रहना चाहीदा है। मैनूं इह वी इलम है कि सभ्याचारक रीति रिवाजां नूं सहिजे कीते बदला नहीं जा सकदा अते इस विच तब्दीली लाउण लई सानूं चोखे बड़े लग जांदे हन पर विदेशां विच रहिंदिआं अते विदेशी सभ्याचार नूं परखदिआं देसी सभ्याचार दियां कई लाणतां बहुत ज़्यादा अखड़दियां हन। यह गल उस वेले होर भी ज़्यादा तड़फाउंदी है जद इन्हां लाणतां बारे देसी सरकार चिंतक अते बुद्धिजीवी चुप करके बैठे दिखाई देण। गल मैं चमड़ी दे रंग तो ही शुरू करदा हाँ भारतीय पंजाबी सभ्याचार विच इह गल ओत-पोत है कि चिट्टे गोरे रंग नूं वधिया अते सांवले काले रंग नूं घटिया गिणिया जांदा है। इस गल का ज इस धारा का कोई भी पिछोकड़ हो पर तर्क की कसवटी उत्ते यह धारा एक पल भी नहीं खिलोंदी। साडे लोग गीत बोलियां फिल्मी ते गैर फिल्मी गीत इस धारा दियां प्रतख धारणा हन। बरतानिया विच अफ्रीकन कैरबियन लोगों ही काले नहीं कहा जाता सगों भारतीय पाकिस्तानी बंगलादेशी और श्रीलंका तो आए लोगों और उन्हां दी औलाद नूं भी काले कहा जाता है। राज सत्ता वाले लोग काले रंग नूं अते काली चमड़ी वाले लोगों नूं घटिया कहिंदे हन। इन्हां दी अंग्रेजी जुबान विच काले रंग नूं ना पक्षी विचारां नाल जाणिया जांदा है। इहो जिहा घटियापण भारतीय सभ्याचार दियां वख-वख बोलियां विच भी शामिल है। संवेदनशील चिंतक अते प्रगतिवादी लोग इत्थे इस मुद्दे उत्ते बहस करदे हन अते इस ना पक्षी वर्तारे नूं खत्म करन लई जद्दोजहद कर रहे हन। इहो जी जदोजहद मैनूं भारतीय लोकां अते इंडियन सब कॉन्टीनेंट दे होर लोकां विच नज़र नहीं आउंदी जदों कि बराबरी दे हक्कां लई लड़ाई दा इह पहला अते अहम नुकता है। इस मुद्दे नूं ठल पाउण लई बरतानिया विच रेस रिलेशन एक्ट 1976 बनिया ते उस तों बाद इक्वलिटी एक्ट 2010 बनिया कि चमड़ी दे रंग दे आधार उत्ते किसे नाल वितकरा नहीं होना चाहीदा।
इस विषय पर अनेक किताबा लिखिया गई हैं। इस बारे बकायदा स्कूलों कॉलेजों यूनिवर्सिटियों में पढ़ाया भी जाता है कि बराबरी के हक किवें लेंदे जाण। लिंग भेदभाव जो भारतीय सभ्याचार में है वो शर्म हया दियां सब हदां बन्ने पार कर जाता है। कुड़ी का जमना मातम शाह जान वांग है। असी बेशर्म इन्ने हाँ कि मुंडे जमण ते पार्टियां करते हाँ, लड्डू बनते हाँ और खुशी का इजहार कर लई शराबां पीते हाँ। साडे रीति रिवाज सोचनी धार्मिक पुस्तकां नाल पुस्तकां इस लानत ते दौर पाउंदियां हन। रखड़ी ते लोहड़ी वर्गे त्यौहार सिर्फ भारतीयों विच ही हन जो हर साल भैणां नूं यह जताते हैं कि तुसी कमजोर हो अते भरावां दे बराबर नहीं। साडी रोज़मर्रा की बोलचाल अते रीति रिवाज कुड़ी नूं घटिया दिखाउण विच योगदान पाउंदे हन अते इस गंढ नूं पीड़िया करदे हन। रहिंदी खुंदी कसर साडियां फिल्मां अते गालां पूरियां करदियां हन। कदे किसी सत्ताधारी पार्टी ने यह महसूस नहीं किया कि असली नुक्स सभ्याचार विच है। मरदामी हैंकड़ जिहो जिहे भारतीय सभ्याचार विच देखण नूं मिलदी है, इहो जिहे बरतानवी समाज विच नहीं है जो औरतों को घटिया दर्शाता हो ना ही इतने कुड़ियों गर्भ में मारन का साढ़े वाग बेशर्मी भरिया रवाज है। बरतानिया में यह एक हासोहीणी गल है कि औरतां हर साल अपने पति की जिंदगी लई करवा चौथ वर्गे खोखली सोच वाले वर्त रखन अते चंद नूं पूज के वर्त खोलन। ना ही इतने दाज वर्गियां लाणत हन अते ना ही नरड ब्याह ते सती वर्गियां रस्मां। देवदासियां नबालिग ब्याह अते औरत होण ते जिस्मानी ते मानसिक तसीहे इत्थे नहीं दिते जांदे। बरतानिया विच औरतां नूं समाजिक अते कानूनी आजादी है अते ओह मर्दां नाल बराबर काम करदियां हन। 1975 दा सैक्स डिस्क्रिमिनेशन एक्ट अते 1998 दा क्रिमिनल जस्टिस एक्ट अते इक्वलिटी एक्ट 2010 उहनां दी हर तरह हिफाजत करदा है। भारती लोग जिस सैक्सी खुल दी गल करदे हन ओह औरतां दी मर्जी नाल चलदी है। चूंडी वढ़न, अखां मारन, अखां पाड़ पाड़ वेखना अते मोढ़े मारन दा रवाज सिर्फ भारतीय सभ्याचार विच ही है। इत्थे किसी औरत नाल सैक्सी मजाक, ठट्ठा जां छेड़छाड़ करन उत्ते सैक्सुअल हरासमेंट अधीन जिथे मर्द नूं जुर्माना अते कैद हो सकती है, अपनी नौकरी तो भी सदा लई उह हाथ धो बैठदा है। इत्थे नाबालग जां बालगां नाल जबरदस्ती संभोग करन अते सख्त सज़ावां मिलदियां हन। नाबालगां नूं सुरक्षित रखने लिए बड़े सख्त कानून हैं जिन्हां दी सख्ती नाल पालना भी की जाती है। बरतानवी संगीत चाहे वह लोकगीत हैं या पॉप संगीत भारतीय पंजाबी सभ्याचार वर्गा लचर मैं अजे तक नहीं सुनिया। भारतीय पंजाबी सभ्याचार विच इन्हां लुच्चे गाने गीत लिखण अते गाउण वालिआं दे नत्थ पाउण वाला कोई नहीं है, कोई कानून जां रेगुलेटरी बॉडी भी नहीं है। भारतीय पंजाबी सभ्याचार विच बच्चों जिस्मानी अते मानसिक तसीहे दोवें आम जी गल है। इन्हां लाणतां नूं बहुत भैड़ा भी नहीं मिथिया जांदा कि बच्चा ते रंबा जिन्ना चंडो उन्ना ही चंगा। जदों कि तुसीं बच्चों नूं ना तो अपने घर विच अते ना ही स्कूल जां कितें होर कोई जिस्मानी अते मानसिक तसीहे दे सकदे हो। बच्चों की हिफाजत लई बनिया कानून चिल्ड्रन एक्ट 1989 बच्चों नूं नुकसान पहुँचाउण वालिआं खिलाफ़ सख्त कार्रवाई करता है। इत्थे ही बस नहीं, बच्चों तो किन्ने घंटे ते किहो जिहा काम करवाया जा सकता है लई भी इत्थे कानून हन। भारतीय पंजाबी सभ्याचार विच बच्चों की कोई बहुती अहमियत नहीं समझी जाती अते उन्हां उपर हर तरह का जुल्म किया जाता है। बच्चों की शख्सियत नूं प्रफुल्लित करन अते उन्हां विच आत्म विश्वास पैदा करन लई इत्थे मनोविज्ञानक साइकोलॉजिस्ट तरीकों की वरतों करके उन्हां दी छोटी तो छोटी सफलता की प्रशंसा की जाती है। बच्चों दीआं शख्सियतां विच निरख परख करन लई आलोचनात्मक विश्लेषण की सिक्ख्या दी जाती है कि वह क्यों की किवें आदि सवाल पुछ सकन अते उन्हां दे तर्कशील जवाब लै सकन। भारतीय सभ्याचार वांग बच्चों दीआं शख्सियतां नूं बोणिया नहीं किया जाता कि बच्चा अपने अध्यापक पिता जां किसी होर वड्डे तों सवाल पुछण दी जुरत ही ना करे अते अगर जुरत कर भी लवे तां उहनूं झड़के बिठाता जाए, तूं वड्डिआं नूं सवाल पुछदा, वड्डिआं सामने बोलदा। शायद यही कारण है कि बलैत दे जम्मे बच्चों विच पखंड की घाट है अते उह वहमां भरमां तों काफ़ी हद तक मुक्त हन। धर्म वर्गे विषयां ते बरतानिया विच बड़ी प्रचोलमी बहस की जाती है। बच्चों नूं स्कूलां कॉलेजां यूनिवर्सिटियां विच आलोचनात्मक लेख अते प्रोजेक्ट लिखण लई कहा जाता है। धर्म के हक विच अते खिलाफ विचारां नूं उत्साहित किया जाता है अते इसे हिसाब नाल वध घट नंबर दिते जाते हैं। भारतीय सभ्याचार विच एक पासड़ बहस ही की जाती है। बच्चों या विद्यार्थियों ने तो की इस बारे पढ़ना ज लिखना बालगों नूं भी ना पक्षी विचार देने की खुल नहीं है। शायद होर कारणों
एक यह भी कारण है कि भारतीय सभ्याचार वहमां भरमां अते अविज्ञानिक सोच नाल ग्रसिया पिया है। भारतीय सभ्याचार विच किसी भी धर्म के किसी भी पक्ष उत्ते किंतु कर नाल धर्म की कौडी हिलण लग पैंदी है। बरतानवी समाज में ना तो कोई तड़के उठ के धर्म का कल्याण करता है तो ना ही साढ़े वांग लाउड स्पीकर ला ला के जगराते अखंड पाठ या बांगा दिंदा है। एशियन लोग भी इत्थे यह पै चुकी आदतां अपने घर अंदर ही पूरियां करते हैं। यह वातावरण नुकसान पहुँचाऊ आदतों उत्ते कदे भारत वर्गे मुल्क में भी रोक लगेगी या कानून बनेगा मैनू संभव नहीं दिसदा। पिछले कर्मों का फल वर्गे अविज्ञानक अतर्कशील सिद्धांत सिर्फ भारतीय सभ्याचार के ही हिस्से आए हैं तो इस करके असी नाम जप लैन माणिए जिंदे औखे वेले काम आवेगा तां गुण गायन करन तों साह नहीं लैंदे। जिन्नियां साधां संतां बाबियां ज्योतिषियां ते तांत्रिक बेलड़ां दीआं धाड़ां भारतीय समाज में हन मैनूं किसी होर समाज में ते खास करके बरतानवी समाज में देखण नूं बिल्कुल नहीं मिलदियां। मानसिक रोग नूं ना समझना अते उहदा विज्ञानक डाक्टरी इलाज ना करना मानसिक रोगियों उत्ते जलम टोना है। सितम की गलत यह है कि भारतीय सभ्याचार इस बीमारी को धर्म कर्मों के फल और जैन भूतों नाल जोड़ के मानसिक रोगियों उत्ते जहल किस्म का अन्ना तशद्दुद करते हैं कि भैड़ियां रूहों नूं कढ़िया जाए। इस काम लई अखौती सियाने अते परदे हेठ लुके बदमाश अते अत्याचारी लोग वरते जाते हैं। यह भारतीय सभ्याचार की जहालत की टीसी है। बीमारी वाले नारी पुरुष नूं हमदर्दी की बजाय जिसमानी अते मानसिक तसीहे दिते जांदे हन अते पखंडी अनपढ़ योगी तांत्रिक पीरां नूं ना सिर्फ सत्कारिया ही जांदा है सगों पैसों दीआं मोटियां रकमां भी दित्तियां जांदियां हन। इस सभ्याचारक कलंक नूं धोण लई भारतीय राज सत्ता कोई कानून नहीं बनाउंदी क्योंकि इस तरह करन नाल उहनां दी ताकत नूं चुनौती का खतरा है। होर तां होर सियासी आगू इन्हां बाबियां नूं अपने फायदे लई वरतदे हन अते इन्हां तों आशीर्वाद लैंदे हन। बरतानी सभ्याचार तो इस मसले तो देसी सभ्याचार हज़ारां वरे पिछे है। इत्थे बहुत सारे लोगों के सीरियल नहीं दिखाए जाते जो भारतीय सभ्याचार की तर्कशील सोचनी खुंडिया करने में साजगर साबित होते हैं। पिछले कर्मों के फल वर्गे सिद्धांत जिथे जात पात वर्गे कोढ़ नूं पक्कियां करते हैं उत्थे इस गल नूं भी सीमित लाते हैं कि शरीरक अते मानसिक अपाज होना भी इसे करके है। एको नस्ल के लोगों नाल जात पात के आधार उत्ते जिहो जिहा घोर अन्या भारतीय सभ्याचार में किया जाता है यह शायद दुनिया भर के सभ्याचारों में बेमिसाल है। साडे पिंडां विच लहिंदे पासे वल बनिया बस्तियां सानू हर रोज़ चढ़ाउंदियां हन कि असी किन्ने पिछा खिचू अते वितकर भरिया हाँ। इहो जिहे सड़ियांत बरतानवी समाज में नहीं है। भारतीय सभ्याचार में पूरे सूरे इंसानों नूं ही बराबर नहीं समझा जाता फिर अपाजां नूं बराबरी देने तक कैसी भी नहीं जा सकती। मानसिक अते शरीरक तौर उत्ते अपंग हो गए लोगों लई इत्थे बराबरी के हकों लई 1995 का कानून डिसेबिलिटी डिस्क्रिमिनेशन एक्ट है अते 2010 का इक्वालिटी एक्ट भी है। मानसिक अते शरीरक तौर उत्ते हीनता वाले लोगों के मनों भी किसी तरह ठेस न लगे इत्थे शब्दावली भी इहो जी वरती जाती है। किसी नूं अन्ना बोला गूंगा लंगड़ा लूला कहण दी बजाए परसन विद लिविंग डिसेबिलिटी परसन विद फिजिकल डिसेबिलिटी वर्गे शब्द वरते जाते हैं ना कि डंब अते डैफ कहा जाए। भारतीय सभ्याचार वज किसी दुखी नूं होर ज़्यादा दुख देने लई पहलां तां पिछले कर्मों का फल वर्गा खोखला सिद्धांत मढ़िया जाता है फिर जख्मां उत्ते लूण छिड़कण वांग अन्ना बोला गूंगा टीरा भेंगा कहा जाता है। होर तां होर इहो जिहे लोगों लई कई मारू किस्म दीआं कहावतां भी जोड़ियां जांदियां हन। बरतानवी समाज में जिथे अपाजां नूं स्पैशल अलाउंस पत्ते दिते जांदे हन उत्थे इह भी ख्याल रखा जांदा है कि इन्हां लोकां नूं नौकरियां देण वेले जां होर सेवावां बदले किसी भी वितकरे का सामना ना करना पवे। मेरा नहीं ख्याल भारत में शरीरक अते मानसिक अपाजां लई कोई सरकारी महकमा भी होवे जिथे उन्हां नूं सहूलतां दित्तियां जांदियां होण अते लोड़ वेले मुफ्त इलाज हुंदा होवे। सोशल सर्विस वर्गा महकमा बरतानिया के मानसिक अते शरीरक अपाहजां दी लोड़ां नूं पूरा करन दी कोशिश करता है। जो पैसा भारतीय धार्मिक संस्थावां कोल है उसे पैसे नूं योग तरीके नाल वरत के भारत में एक बहुत ही प्रभावशाली सोशल सर्विस का महकमा बनाया जा सकता है। इस पासे भी यह सब धार्मिक अदारे अते सरकारां कदे ध्यान देणगियां मैनूं नज़र नहीं आ रहा। साडे धार्मिक अदारे अते सियासी लोग निजी फायदे लई आपस में सिंग फसाई रखते हैं उहनां नूं सोशल सर्विस वर्गे महकमां लई सोचण दी वेल कित्थे। दूसरे की गल नूं ध्यान नाल ना सुनना अते खाम खा टुका टुकी करना दिखावा थां थां थुकना केले संतरे मूंगफली अंब आदि छिलके बगा के मारने बोलचाल विच कृपा करके मेहरबानी या धन्नवाद वर्गे शब्दों की घाट
ਵਧੀਆ ਕਟਿਆ ਰੁਤਬੇ ਦਾ ਭਰਮ ਖੰਗੂਰਾ ਮਾਰਕਾ ਹੈਂਕੜ ਆਦਿ ਭਾਰਤੀ ਸੱਭਿਆਚਾਰ ਦੇ ਹੀ ਲੱਛਣ ਹਨ ਅਤੇ ਜਦ ਕੋਈ ਖੁਸਦੇ ਜਾ ਰਿਹਾ ਭਾਰਤੀ ਸੱਭਿਆਚਾਰ ਦੀ ਗੱਲ ਕਰਦਾ ਹੈ ਜਾਂ ਸੱਭਿਆਚਾਰਕ ਸੰਸਥਾਵਾਂ ਬਣਾਉਣ ਦੀ ਗੱਲ ਤੋਰਦਾ ਹੈ ਤਾਂ ਮੈਂ ਚੁਕੰਨਾ ਹੋ ਜਾਂਦਾ ਹਾਂ ਕਿ ਕਿਹੜੇ ਭਾਰਤੀ ਸੱਭਿਆਚਾਰ ਪੱਖ ਨੂੰ ਪ੍ਰਫੁੱਲਤ ਜਾਂ ਉਤਸ਼ਾਹਿਤ ਕਰਨ ਦੀ ਗੱਲ ਕਰਦੇ ਹਨ ਅਗਰ ਪਿਛਾਂ ਖਿੱਚੂ ਰੀਤੀ ਰਿਵਾਜਾਂ ਦਾ ਗਲ ਘੁੱਟਿਆ ਜਾ ਰਿਹਾ ਹੈ ਜਾਂ ਅਸਾਊ ਆਦਤਾਂ ਭੁਰਦੀਆਂ ਜਾ ਰਹੀਆਂ ਹਨ ਤਾਂ ਚੰਗੀ ਗੱਲ ਹੈ ਇਹਨਾਂ ਨੂੰ ਸੀਨੇ ਲਾਉਣ ਦਾ ਭਲਾ ਕੀ ਮਤਲਬ ਹੋਇਆ ਪੱਛਮੀ ਸਮਾਜ ਅਤੇ ਸੱਭਿਆਚਾਰ ਨੂੰ ਬਿਨਾਂ ਕਿਸੇ ਠੋਸ ਆਧਾਰ ਦੇ ਅਵਿਗਿਆਨਕ ਅਤੇ ਅਤਰਕ ਤੌਰ ਤਰੀਕਿਆਂ ਨਾਲ ਨਕਾਰਨਾ ਅਤੇ ਭਾਰਤੀ ਸਮਾਜ ਸੱਭਿਆਚਾਰ ਦੇ ਹਰ ਪੱਖ ਦੇ ਸੋਹਲੇ ਗੁਣੇ ਕਿਸੇ ਸੰਤੁਲਿਤ ਸ਼ਖਸੀਅਤ ਦਾ ਕੰਮ ਨਹੀਂ ਹੋ ਸਕਦਾ ਕਿਸੇ ਵੀ ਸਮਾਜ ਅਤੇ ਸੱਭਿਆਚਾਰ ਤੋਂ ਚੰਗੀਆਂ ਗੱਲਾਂ ਗ੍ਰਹਿਣ ਕੀਤੀਆਂ ਜਾ ਸਕਦੀਆਂ ਹਨ ਅਤੇ ਉਹਨਾਂ ਨੂੰ ਆਪਣੇ ਸੱਭਿਆਚਾਰ ਦਾ ਅੰਗ ਵੀ ਬਣਾਇਆ ਜਾ ਸਕਦਾ ਹੈ ਹਰ ਸੱਭਿਆਚਾਰ ਦੀਆਂ ਕਦਰਾਂ ਕੀਮਤਾਂ ਸਮੇਂ ਨਾਲ ਬਦਲਦੀਆਂ ਰਹਿੰਦੀਆਂ ਹਨ ਅਤੇ ਸਾਨੂੰ ਸੈਂਕੜੇ ਹਜ਼ਾਰਾਂ ਵਰੇ ਪਹਿਲੀਆਂ ਗੱਲਾਂ 'ਤੇ ਹੀ ਤੁਰਦੇ ਰਹਿਣਾ ਨਹੀਂ ਚਾਹੀਦਾ ਇਸ ਸਾਰੀ ਤਬਦੀਲੀ ਵਿੱਚ ਤਰਕਸ਼ੀਲ ਅਤੇ ਵਿਗਿਆਨਿਕ ਸੋਚ ਦਾ ਕਦੇ ਵੀ ਪੱਲਾ ਨਹੀਂ ਛੱਡਣਾ ਚਾਹੀਦਾ ਇਹ ਤਾਂ ਸੀ ਜੀ ਮੇਰਾ ਇਹ ਛੋਟਾ ਜਿਹਾ ਲੇਖ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਅਤੇ ਹੁਣ ਮੈਂ ਤੁਹਾਡੇ ਟੈਲੀਫੋਨ ਕਾਲਸ ਦੀ ਵੇਟ ਕਰ ਰਿਹਾ ਹੈਲੋ ਜੀ ਕੌਣ ਤੇ ਜੀ ਕਿੱਥੋਂ ਬੋਲ ਰਿਹਾ ਜੀ ਡਾਕਟਰ ਸਾਹਿਬ ਮੈਂ ਗੁਰਮੇਲ ਬਦਨ ਬੋਲ ਰਿਹਾ ਬ੍ਰੈਡਫੋਰਡ ਤੋਂ ਬਦਨ ਸਾਹਿਬ ਕੀ ਕਹਿਣਾ ਚਾਹੋਗੇ ਵੈਲਕਮ ਤੁਹਾਡਾ ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਤੁਸੀਂ ਡਾਕਟਰ ਸਾਹਿਬ ਵੀ ਏ ਟੂ ਜੈਡ ਹਾਂਜੀ ਕਰੋ ਕਰੋ ਗੱਲ ਏ ਟੂ ਜੈਡ ਤੁਸੀਂ ਹਰ ਚੀਜ਼ ਕਿਸੇ ਦਾ ਪਰਦਾ ਨਹੀਂ ਰੱਖਿਆ ਬਰਤਾਨੀਆ ਤੇ ਇੰਡੀਆ ਦਾ ਜੋ ਵੀ ਤੁਸੀਂ ਤੁਲਨਾ ਕੀਤੀ ਆ ਹਾਂਜੀ ਉਹਦੇ ਮੁਤਾਬਕ ਕੋਈ ਇੱਦਾਂ ਦੀ ਗੱਲ ਨਹੀਂ ਹੈ ਜਿਹੜੀ ਕਿ ਪਿੱਛੇ ਰਹਿ ਗਈ ਆ ਥੈਂਕ ਯੂ ਜੀ ਥੈਂਕ ਯੂ ਤੇ ਇੱਥੇ ਤੇ ਲੋਕ ਇੱਦਾਂ ਦੇ ਵੀ ਕਿਸੇ ਬਾਬਾ ਸਾਹਿਬ ਨੂੰ ਵੀ ਕਹਿੰਦੇ ਆ ਇੱਦਾਂ ਕਰਦੀ ਉੱਦਾਂ ਕਰਦੀ ਲੇਕਿਨ ਤੁਸੀਂ ਜੋ ਕੁਛ ਵੀ ਕੀਤਾ ਮੈਂ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਲੋਕਾਂ ਨੂੰ ਰਾਹੇ ਤੇ ਪਾਉਂਦੇ ਆ ਦੱਸਦੇ ਹਾਂ ਵੀ ਆਹ ਗੱਲ ਇੱਦਾਂ ਹੁੰਦੀ ਆ ਗੱਲ ਇੱਦਾਂ ਹੁੰਦੀ ਆ ਬਹੁਤ ਥੈਂਕ ਯੂ ਤੁਹਾਡਾ ਤੇ ਕਾਂਸੀ ਟੀਵੀ ਵਾਲਿਆਂ ਦਾ ਵੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ ਕਿ ਅਸੀਂ ਦੇਖ ਕੇ ਤੁਹਾਡੀਆਂ ਵਚਨ ਸੁਣ ਸਕੀਏ ਤੁਹਾਡੀ ਇਹੀ ਗੱਲਾਂ ਸੁਣ ਸਕੀਏ ਕਿ ਸਾਨੂੰ ਵੀ ਪਤਾ ਲੱਗੇ ਥੈਂਕ ਯੂ ਬਚਨ ਸਾਹਿਬ ਬਹੁਤ ਬਹੁਤ ਮਿਹਰਬਾਨੀ ਬਹੁਤ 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 ਮਿਹਰਬਾਨੀ ਮੇਰੇ ਵੀਰ ਥੈਂਕ ਯੂ ਡਾਕਟਰ ਸਾਹਿਬ ਓਕੇ ਥੈਂਕ ਯੂ ਜੀ ਇਹ ਤਾਂ ਸੀ ਜੀ ਬਦਨ ਸਾਹਿਬ ਜਿਨ੍ਹਾਂ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਤੁਸੀਂ ਇਸ ਕੰਪੈਰੀਜ਼ਨ ਬਾਰੇ ਇਸ ਤੁਲਨਾ ਬਾਰੇ ਤੁਹਾਡੇ ਕੀ ਵਿਚਾਰ ਹੈਗੇ ਆ ਮੈਂ ਤੁਹਾਡੇ ਟੈਲੀਫੋਨ ਕਾਲਸ ਦੀ ਵੇਟ ਕਰ ਰਿਹਾ ਕਿਉਂਕਿ ਇਹ ਜਿਹੜੀਆਂ ਗੱਲਾਂ ਹੈਗੀਆਂ ਬੜੀਆਂ ਸੱਚੀਆਂ ਅਤੇ ਬੜੀਆਂ ਖਰੀਆਂ ਹੈਗੀਆਂ ਸਾਨੂੰ ਯਾਨੀ ਕਿ ਇਹਨਾਂ ਬਾਰੇ ਜ਼ਰੂਰ ਹੀ ਸੋਚਣਾ ਚਾਹੀਦਾ ਹੈਲੋ ਜੀ ਕੌਣ ਤੇ ਜੀ ਕਿੱਥੋਂ ਬੋਲ ਰਹੇ ਜੀ ਡਾਕਟਰ ਸਾਹਿਬ ਮੈਂ ਸਕੀਰਤਨ ਚੌਹਾਨ ਬੋਲਦਾ ਬਰਮਿੰਘਮ ਤੋਂ ਚੌਹਾਨ ਸਾਹਿਬ ਤੁਹਾਡਾ ਕੀ ਵਿਚਾਰ ਹੈ ਇਹਨਾਂ ਗੱਲਾਂ ਬਾਰੇ ਦੇਖੋ ਜਿਹੜਾ ਆਪ ਗੱਲ ਕਰ ਰਹੇ ਹੋ ਵੀ ਭਾਰਤੀ ਸਮਾਜ ਸਭਿਅਤਾ ਅਤੇ ਔਰ ਇੱਥੇ ਦੀ ਹਾਂਜੀ ਕਿਉਂਕਿ ਹੁਣ ਇਹ ਵੀ ਦੇਖਣਾ ਬਣਦਾ ਵੀ ਆਪਾਂ ਭਾਰਤੀ ਸਮਾਜ ਨੂੰ ਕਿਹੜੇ ਦੀ ਗੱਲ ਕਰਨਾ ਹੈ ਹਾਂਜੀ ਕਿਉਂਕਿ ਉੱਥੇ ਤਾਂ ਤੁਸੀਂ ਦੇਖੋ ਵੀ ਜੋ ਕੁਝ ਹੋਇਆ ਉੱਥੇ ਦੇ ਜਿਹੜੇ ਆਪਣੇ ਆਪ ਨੂੰ ਪੜ੍ਹੇ ਲਿਖੇ ਲੋਕ ਆ ਜਾਂ ਵਿਦਵਾਨ ਆ ਉਹ ਮੰਨਣ ਨੂੰ ਤਿਆਰ ਨੇ ਬਿਲਕੁਲ ਬਿਲਕੁਲ ਵੀ ਉਹ ਮੁਲਕ ਜਿਹੜਾ ਕਦੋਂ ਇਕੱਠਾ ਸੀ ਕਦੋਂ ਉੱਥੇ ਦੀ ਸਭਿਅਤਾ ਚੰਗੀ ਸੀ ਪਰ ਉਹ ਲੋਕਾਂ ਨੂੰ ਗਲਤ ਹੀ ਗੱਲਾਂ ਦੱਸੀ ਜਾਂਦੇ ਆ ਹਾਂਜੀ ਹਾਂਜੀ ਔਰ ਮਿਥਿਹਾਸ ਨੂੰ ਇੰਨਾ ਅੱਗੇ ਲਿਆਂਦਾ ਹੈ ਔਰ ਇਹ ਵੀ ਨਹੀਂ ਮੰਨਣ ਨੂੰ ਤਿਆਰ ਵੀ ਉਹ ਮੁਲਕ ਆ ਕਿੰਨੇ ਜਾਣੀ ਟੁਕੜਿਆਂ ਵਿੱਚ ਵੰਡਿਆ ਹੋਇਆ ਸੀ ਜਦ ਉੱਥੇ ਅੰਗਰੇਜ਼ ਗਏ ਆ ਹਾਂਜੀ ਕਿਉਂਕਿ ਹੁਣ ਪਹਿਲਾਂ ਤਾਂ ਦੇਖੋ ਵੀ ਆਹ ਤਾਂ ਮੁਲਕ ਉਹਦੇ ਮੁਕਾਬਲੇ 'ਚ ਬਹੁਤ ਛੋਟਾ ਮੁਲਕ ਆ ਹਾਂਜੀ ਪਰ ਇਹ ਨਹੀਂ ਕਿੱਦਾਂ ਉੱਥੇ ਜਾ ਕੇ ਕਿਉਂਕਿ ਕੋਈ ਵੀ ਜਿਹੜਾ ਮੁਲਕ ਜਾਂਦਾ ਕਿਤੇ ਔਰ ਉਹ ਆਪਣਾ ਰਾਜ ਕਾਇਮ ਕਰ ਲੈਂਦਾ ਤਾਂ ਇਹ ਵੀ ਵਜ੍ਹਾ ਲੱਭਣੀ ਚਾਹੀਦੀ ਹੈ ਹਾਂਜੀ ਹਾਂਜੀ ਕਿਉਂਕਿ ਉੱਥੇ ਜਿਹੜੀ ਵਰਣ ਵਿਵਸਥਾ ਸੀ ਉਹ ਲੋਕਾਂ ਨੂੰ ਨਹੀਂ ਤੋੜਿਆ ਸੀ ਹਾਂਜੀ ਹਾਂਜੀ ਔਰ ਲੋਕਾਂ ਦੇ ਵਿੱਚ ਵੰਡੀਆਂ ਪਾਈਆਂ ਸੀ ਫਿਰ ਵੱਡੀ ਤਾਂ ਗੱਲ ਹੈ ਵੀ ਕੋਈ ਮੁਲਕ ਇੱਦਾਂ ਦਾ ਹੈਗਾ ਵੀ ਜਿੱਥੇ ਸਿਰਫ 5% ਲੋਕਾਂ ਨੂੰ ਪੜ੍ਹਨ ਦਾ ਅਧਿਕਾਰ ਹੋਵੇ ਬਿਲਕੁਲ ਬਿਲਕੁਲ ਔਰ 7-8% ਨੂੰ ਸਿਰਫ ਫੌਜ ਭਰਤੀ ਹੋਣ ਦਾ ਅਧਿਕਾਰ ਹੋਵੇ ਔਰ ਸਾਰੀਆਂ ਔਰਤਾਂ ਨੂੰ ਗੁਲਾਮ ਬਣਾਇਆ ਗਿਆ ਹੋਵੇ ਪਰ ਫਿਰ ਵੀ ਦੇਖੋ ਆਪਾਂ ਨੂੰ ਜੇ ਆਪਾਂ ਇਮਾਨਦਾਰੀ ਦੇ ਨਾਲ ਸੋਚੀਏ ਵੀ ਜਦ ਇਹਨੇ ਉੱਥੇ ਆਪਣਾ ਰਾਜ ਸਥਾਪਿਤ ਕਰ ਲਿਆ ਸੀ ਤਾਂ ਫਿਰ ਉਹ ਉਸ ਮੁਲਕ ਨੂੰ ਕਿੱਦਾਂ ਆਜ਼ਾਦ ਹੋਣਾ ਪਿਆ ਔਰ ਉਹ ਵੀ ਤੁਸੀਂ ਦੇਖੋ ਵੀ ਹੈਰਾਨੀ ਦੀ ਗੱਲ ਆ ਵੀ ਇਹਨਾਂ ਦੇ ਰਾਜ ਦੇ ਦੌਰਾਨ ਜਿਹੜੀ ਉੱਥੇ ਕੋਈ ਚੰਗੀ ਗੱਲ ਹੋਈ ਉਹਦਾ ਵੀ ਉਹਨੇ ਲੋਕਾਂ ਨੂੰ ਵਿਰੋਧ ਕੀਤਾ ਹੁਣ ਜਿਹੜੀ ਕੋਈ ਚੰਗੀ ਗੱਲ ਆ ਉਹਦੀ ਤਾਂ ਸ਼ਲਾਘਾ ਕਰਨੀ ਚਾਹੀਦੀ ਹੈ ਜਿੱਦਾਂ ਵਿੱਦਿਆ ਇਹਨੇ ਕਿਹਾ ਵੀ ਸਾਰਿਆਂ ਨੂੰ ਵਿੱਦਿਆ ਦਾ ਹੱਕ ਹੋਣਾ ਚਾਹੀਦਾ ਔਰ ਉੱਥੇ ਉਹਨੇ ਕਿਹਾ ਵੀ ਨਹੀਂ ਹੁਣ ਦੇਖੋ ਜਿਹੜਾ ਜੋਤੀਬਾ ਫੂਲੇ ਦਾ ਵਕਤ ਸੀ
ਜਦ ਉਹਨਾਂ ਨੇ ਉਹ ਸਕੂਲਾਂ ਦੇ ਵਿੱਚ ਇਹਨਾਂ ਦੇ ਜਾਣ ਨਾਲ ਉਹ ਪੜ੍ਹਨ ਲੱਗ ਪਏ, ਉਹਨੇ ਸੰਗਠਨ ਬਣਾ ਕੇ ਉਹਨਾਂ ਨੂੰ ਸਕੂਲਾਂ ਚੋਂ ਕੱਢਿਆ। ਹਾਂਜੀ ਹਾਂਜੀ, ਵੀ ਇਹਨਾਂ ਨੂੰ ਅਧਿਕਾਰ ਨਹੀਂ ਹੋਣਾ ਚਾਹੀਦਾ। ਦੇਖੋ ਕਿੰਨੀ ਮਾੜੀ ਗੱਲ ਹੈ। ਫਿਰ ਔਰਤਾਂ ਬਾਰੇ ਦੇਖੋ, ਜੋਤੀਬਾ ਫੂਲੇ ਤਾਂ ਸਵਿਤਰੀ ਬਾਈ ਫੂਲੇ ਨੂੰ ਕਿੰਨਾ ਸੰਘਰਸ਼ ਕਰਨਾ ਪਿਆ। ਬਿਲਕੁਲ ਬਿਲਕੁਲ, ਨਹੀਂ ਤਾਂ ਜੇ ਉਹ ਸੰਘਰਸ਼ ਨਾ ਕਰਦੇ ਤਾਂ ਵੀ ਇਹਨਾਂ ਨੂੰ ਤਾਂ ਪੜ੍ਹਨ ਹੀ ਨਹੀਂ ਦੇਣਾ। ਫਿਰ ਹੋਰ ਤੁਸੀਂ ਦੇਖੋ ਵੀ ਸਤੀ ਦੀ ਰਸਮ ਉਹਦੀ ਬੜੀਆਂ ਸਿਫਤਾਂ ਕਰਦੇ ਆ। ਫਿਰ ਉਹ ਬੜੀ ਹੈਰਾਨੀ ਦੀ ਗੱਲ ਆ ਵੀ ਜਿਹੜੇ ਲੋਕ ਕਹਿੰਦੇ ਸੀ ਵੀ ਅਸੀਂ ਦੇਸ਼ ਨੂੰ ਆਜ਼ਾਦ ਕਰਾਉਣਾ, ਉਹਨਾਂ ਵੱਲ ਜਰਾ ਝਾਤ ਮਾਰੋ ਵੀ ਉਹ ਕੀ ਕਰਦੇ ਸੀ। ਔਰ ਇੱਥੇ ਮੈਂ ਦੱਸਣਾ ਚਾਹੁੰਦਾ ਵੀ ਜਿਸ ਵੇਲੇ ਉੱਥੇ ਲੋਕ ਇਕੱਠੇ ਹੋ ਕੇ, ਅੰਗਰੇਜ਼ਾਂ ਦਾ ਰਾਜ ਸੀ, ਅੰਗਰੇਜ਼ਾਂ ਨੇ ਤਾਂ ਕਾਂਗਰਸ ਬਣਾਈ ਸੀ, ਮਿਸਟਰ ਹਿਊਮ ਜਿਹੜਾ ਉਹ ਆਈ ਐਸ ਆਫਿਸਰ ਸੀਗਾ ਔਰ ਉੱਥੇ ਦਾ ਜੰਪਲ ਸੀ, ਜਾਣੀ ਉਹਨੇ ਕਿਹਾ ਵੀ ਤੁਹਾਨੂੰ ਇੱਕ ਸੰਗਠਨ ਬਣਾਉਣਾ ਚਾਹੀਦਾ, ਉਹਨੂੰ ਮੂਹਰੇ ਹੋ ਕੇ ਬਣਾਈ। ਪਰ ਫਿਰ ਤੁਸੀਂ ਦੇਖੋ ਜਿਹੜਾ ਬਾਲ ਗੰਗਾਧਰ ਤਿਲਕ ਜਿਸ ਵੇਲੇ ਉਹ ਆ ਗਿਆ, ਉਹ ਕਹਿੰਦਾ ਵੀ ਸਾਨੂੰ ਸਵਰਾਜ ਚਾਹੀਦਾ ਪਰ ਬਰਾਬਰਤਾ ਨਹੀਂ ਚਾਹੀਦੀ। ਔਰ ਉੱਥੇ ਦੀ ਇਹ ਘਟਨਾ ਮੈਂ ਬੰਬਈ ਦੀ ਜ਼ਿਕਰ ਕਰਨਾ ਚਾਹੁੰਦਾ, ਉਹ ਕਿਤਾਬਾਂ 'ਚ ਮਿਲਦੀ ਆ ਵੀ ਉਹ ਤਾਂ ਰਾਣਾ ਦੇ ਇੱਕ ਮੀਟਿੰਗ ਦੇ ਵਿੱਚ ਗਏ, ਉੱਥੇ ਦਲਿਤ ਵੀ ਸੀਗੇ ਅਤੇ ਈਸਾਈ ਵੀ ਸੀ। ਹਾਂਜੀ, ਦੇਖੋ ਵੀ ਇਹ 'ਚ ਮਾੜੀ ਕੀ ਗੱਲ ਹੈ, ਜੇ ਤੁਸੀਂ ਇਕੱਠੇ ਹੋ ਕੇ ਗੱਲਬਾਤ ਕਰਦੇ ਆ, ਚਾਹ ਪੀਂਦੇ ਆ, ਉਹਨਾਂ ਦੋਨਾਂ ਦੀ ਸ਼ਿਕਾਇਤ ਬ੍ਰਾਹਮਣ ਸਭਾ ਕੋਲ ਕੀਤੀ ਜਾਣੀ, ਜਾਣੀ ਬਨਾਰਸ ਦੇ ਉਹਨਾਂ ਨੂੰ ਕੀਤੀ ਵੀ ਆ ਜਿਹੜੇ ਦੋ ਬੰਦੇ ਆ ਵੀ ਇਹਨਾਂ ਨੂੰ ਬੁਲਾਓ ਵੀ ਇਹਨੀ ਤਾਂ ਨੀਚ ਲੋਕਾਂ ਦੇ ਨਾਲ ਬਹਿ ਕੇ ਚਾਹ ਪੀਤੀ ਆ। ਉਹ ਬੜੇ ਜਾਣੇ ਉਹਨਾਂ ਨੂੰ ਦੇਖੋ ਸੰਮਣ ਆਏ ਜਾਣੀ ਦੋਨਾਂ ਨੂੰ। ਹਾਂਜੀ ਹਾਂਜੀ, ਉਹ ਰਾਣਾ ਦੇ ਤਾਂ ਦੇਖੋ ਜੱਜ ਸੀਗਾ, ਉਹ ਪੜ੍ਹਿਆ ਸੀ, ਉਹ ਬੜਾ ਹੈਰਾਨ ਹੋਇਆ ਵੀ ਮੈਂ ਤਾਂ ਕੋਈ ਮਾੜਾ ਕੰਮ ਨਹੀਂ ਕੀਤਾ, ਤੇ ਉਹਨ ਜਾਣੀ ਉੱਦਾਂ ਹੀ ਉਹਨਾਂ ਨੇ ਲਿਖ ਦਿੱਤਾ ਵੀ ਤੁਹਾਨੂੰ ਭੁਲੇਖਾ ਹੋਇਆ ਵੀ ਮੈਂ ਕੋਈ ਕਾਲਾ ਕੰਮ ਨਹੀਂ ਕੀਤਾ। ਪਰ ਇਹ ਜਿਹੜਾ ਤਿਲਕ ਉੱਥੇ ਗਿਆ, ਤਿਲਕ ਨੇ ਜਾਣੀ ਉਹਨਾਂ ਦੇ ਚਰਨ ਧੋਏ ਔਰ ਪੀਤੇ ਵੀ ਮੇਰੇ ਤੋਂ ਗਲਤੀ ਹੋ ਗਈ, ਮੈਂ ਗਾਂਹ ਨਹੀਂ ਏਦਾਂ ਦਾ ਕੰਮ ਕਰਦਾ। ਦੇਖੋ ਵੀ ਇਹ ਲੋਕ ਕੀ ਚਾਹੁੰਦੇ ਸੀਗੇ ਵੀ ਉਹ ਮੁਲਕ ਨੂੰ ਆਜ਼ਾਦੀ ਚਾਹੁੰਦੇ ਸੀ, ਆਪ ਉਹਨਾਂ ਦੇ ਵਿੱਚ ਕਿੰਨੀ ਖੋਟ ਸੀ। ਬਿਲਕੁਲ ਬਿਲਕੁਲ। ਔਰ ਫਿਰ ਬਾਅਦ ਦੇ ਵਿੱਚ ਦੇਖੋ ਵੀ ਕੁਝ ਗੱਲਾਂ ਏਦਾਂ ਦੀਆਂ ਹੋਈਆਂ ਵੀ ਜਿਹੜੇ ਇੱਥੇ ਦੇ ਸਮਾਜ ਨੇ ਜਿਹੜਾ ਸੰਘਰਸ਼ ਕੀਤਾ ਉਹਦਾ ਉੱਥੇ ਦੇ ਲੋਕਾਂ ਨੂੰ ਫਾਇਦਾ ਹੋਇਆ। ਹਾਂਜੀ ਹਾਂਜੀ, ਜਿੱਦਾਂ ਹੁਣ ਉੱਥੇ ਤਾਂ ਸਾਰੀ ਨਾਰੀ ਜਾਤੀ ਨੂੰ ਨਿਸ਼ੂਦਰ ਬਣਾਇਆ। ਹਾਂਜੀ, ਪਰ ਇੱਥੇ ਤੁਸੀਂ ਦੇਖੋ ਵੀ ਜਿਹੜੀ ਨਾਰੀ ਜਾਤੀ ਨੇ ਵੋਟਾਂ ਲਈ ਸੰਘਰਸ਼ ਕੀਤਾ ਔਰ ਉਹਨਾਂ ਨੂੰ ਹੱਕ ਮਿਲਿਆ 1928 ਦੇ ਵਿੱਚ ਪੂਰਾ। ਬਿਲਕੁਲ ਜੀ ਬਿਲਕੁਲ। ਔਰ ਉਹਦੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਉਹਦੀ ਉਦਾਹਰਣ ਦੇ ਕੇ ਭਾਰਤੀ ਨਾਰੀ ਨੂੰ ਵੀ ਹੱਕ ਲੈ ਕੇ ਦਿੱਤਾ। ਐਬਸੋਲੂਟਲੀ, ਉਹਨੇ ਕਿਹਾ ਵੀ ਜਦ ਇੱਥੇ ਦੀ ਨਾਰੀ ਨੇ ਹੱਕ ਲੈ ਲਿਆ ਵੀ ਤੁਸੀਂ ਉੱਥੇ ਤੁਹਾਡਾ ਰਾਜ ਆ, ਤੁਸੀਂ ਉੱਥੇ ਦਾ ਸੰਵਿਧਾਨ ਜਿਹੜਾ ਬਣਾਉਣ ਲਈ ਇੱਥੇ ਕਾਨਫਰੰਸਾਂ ਕੀਤੀਆਂ ਵੀ ਤੁਸੀਂ ਇਹਨਾਂ ਨੂੰ ਵੀ ਦਿਓ। ਹਾਂਜੀ ਹਾਂਜੀ, ਉਹ ਕਲੈਮੈਂਟ ਐਟਲੀ ਦੇਖੋ ਕਿੰਨਾ ਸਿਆਣਾ ਬੰਦਾ ਸੀ, ਉਹ ਕਹਿੰਦਾ ਵੀ ਬਿਲਕੁਲ ਵਾਜਬ ਆ ਵੀ ਅਸੀਂ ਗੱਲਬਾਤ ਕਰਾਂਗੇ, ਔਰ ਦੇਖੋ ਨਾਲ ਉਹ ਹੱਕ ਦੇ ਦਿੱਤਾ। ਬਿਲਕੁਲ ਜੀ ਬਿਲਕੁਲ। ਔਰ ਹੋਰ ਵੀ ਤੁਸੀਂ ਦੇਖੋ ਵੀ ਜਿਹੜੀ ਅਨਟਚੇਬਿਲਟੀ ਨੂੰ ਖਤਮ ਕਰਨ ਦਾ, ਜਿਹੜੀ ਬਾਉਂਡਡ ਲੇਬਰ ਆ, ਹਾਂਜੀ ਹਾਂਜੀ, ਇਹ ਹੋਰ ਜਿੰਨੀਆਂ ਵੀ ਕੁਰੀਤੀਆਂ ਆ ਉਹਨਾਂ ਲਈ ਸੰਘਰਸ਼ ਕਰਨਾ ਪਿਆ। ਐਬਸੋਲੂਟਲੀ। ਪਰ ਬੜੀ ਤਾਂ ਗੱਲ ਦੇਖੋ ਇਹ ਹੈਗੀ ਆ ਵੀ ਭਾਰਤ ਵਿੱਚ ਜੋ ਕੁਛ ਅੱਜ ਵੀ ਹੋ ਰਿਹਾ ਨਾ, ਹਾਂਜੀ ਹਾਂਜੀ, ਇਹ ਬੜੀ ਹੈਰਾਨੀ ਹੁੰਦੀ ਆ ਵੀ ਦੇਖੋ ਹੁਣ ਤਾਂ ਉੱਥੇ ਅੰਗਰੇਜ਼ਾਂ ਨੂੰ ਆਇਆ ਨੂੰ 75 ਸਾਲ ਹੋ ਗਏ ਤੇ ਹੁਣ ਉੱਥੇ ਜੋ ਕੁਛ ਹੋ ਰਿਹਾ ਉਹਦੀ ਤਾਂ ਸ਼ਰਮ ਆਉਣੀ ਚਾਹੀਦੀ ਹੈ। ਐਬਸੋਲੂਟਲੀ ਬਿਲਕੁਲ। ਦੇਖੋ ਕਿੰਨੇ ਜਾਣੀ ਔਰਤਾਂ ਨਾਲ ਉੱਥੇ ਰੇਪ ਹੁੰਦੇ ਆ, ਔਰ ਲਾਅ ਐਂਡ ਆਰਡਰ ਦੀ ਕਿੰਨੀ ਜਾਣੀ ਤੁਸੀਂ ਦੇਖੋ ਵੀ ਬੱਚਿਆਂ ਨੂੰ ਜੋ ਸਕੂਲਾਂ ਦੇ ਵਿੱਚ ਤਾਂ ਜਿਹੜੇ ਜਾਂ ਟੀਚਰ ਹੀ ਮਾਰਦੇ ਆ, ਹਾਂਜੀ ਹਾਂਜੀ, ਤਾਂ ਉਹ ਕੀ ਦੱਸਣਾ ਚਾਹੁੰਦੇ ਦੁਨੀਆਂ ਨੂੰ। ਔਰ ਹੋਰ ਵੀ ਇਹ ਜਾਣੀ ਇੰਨੇ ਅਤਿਆਚਾਰ ਹੋ ਰਹੇ ਆ। ਫਿਰ ਤੁਸੀਂ ਦੇਖੋ ਵੀ ਲੋਕਤੰਤਰ ਉਹ ਕਿਹਾ ਜਾਂਦਾ ਔਰ MLA ਤੱਕ ਰਹਿ, ਰੋਜ਼ ਹੀ ਤੁਸੀਂ ਦੇਖੋ ਵੀ MLA ਨੂੰ ਇੱਦਾਂ ਸਾਂਭ ਕੇ ਰੱਖਿਆ ਜਾਂਦਾ ਹੋਟਲਾਂ 'ਚ ਵੀ ਕਿਤੇ ਦੂਸਰੀ ਪਾਰਟੀ ਵਾਲੇ ਖਰੀਦ ਨਾ ਲੈ। ਹਾਂਜੀ ਹਾਂਜੀ, ਔਰ ਸਰਕਾਰਾਂ ਟੁੱਟ ਰਹੀਆਂ, ਇਹ ਫਿਰ ਮੈਂ ਉਹ ਲੋਕਤੰਤਰ ਨੂੰ ਤਾਂ ਆਪ ਹੀ ਖਤਮ ਕਰ ਰਿਹਾ। ਹਾਂਜੀ ਹਾਂਜੀ, ਹੁਣ ਇੱਥੇ ਦੇਖੋ ਭਾਵੇਂ ਇਹਨਾਂ ਦੇ ਵਿੱਚ ਕਈ ਕੂਣਤਾਈਆਂ ਵੀ ਹੈਗੀਆਂ ਪਰ ਇੱਥੇ ਦੇ ਲੋਕਤੰਤਰ ਦੇ ਵਿੱਚ ਉੱਥੇ ਨਾਲੋਂ ਕਾਫੀ ਗੱਲਾਂ ਚੰਗੀਆਂ ਆ। ਬਿਲਕੁਲ ਜੀ ਬਿਲਕੁਲ। ਇੱਥੇ ਦੀ ਜੁਡੀਸ਼ਰੀ ਦਾ ਵੀ ਦੇਖੋ, ਹਾਂਜੀ ਹਾਂਜੀ, ਨਿਆਂਪਾਲਿਕਾ ਜਾਣੀ ਕਾਫੀ ਚੰਗੀ ਹੈਗੀ ਹੈ। ਹਾਂਜੀ, ਇਸ ਕਰਕੇ ਦੇਖੋ ਜਦ ਵੀ ਆਪਾਂ ਇਹ ਕੰਪੈਰੇਟਿਵ ਗੱਲਬਾਤ ਕਰਦੇ ਹਾਂ ਤਾਂ ਸਾਨੂੰ ਤੱਥਾਂ ਦੇ ਆਧਾਰ ਤੇ ਗੱਲ ਕਰਨੀ ਚਾਹੀਦੀ। ਐਬਸੋਲੂਟਲੀ। ਇੰਨਾ ਹੀ ਕਹਿੰਦਾ ਹੈ ਜੈ ਭੀਮ ਜੈ ਭਾਰਤ। ਜੈ ਭੀਮ ਜੈ ਭਾਰਤੀ। ਦੱਸ ਜੀ ਮੇਰੇ ਵੀਰ ਚੌਹਾਨ ਸਾਹਿਬ, ਫਕੀਰ ਚੰਦ ਚੌਹਾਨ ਹੋਣੀ ਬਰਮਿੰਘਮ ਤੋਂ, ਤੁਸੀਂ ਇਹਦੇ ਬਾਰੇ ਕੀ ਸੋਚਦੇ ਹੈਗੇ? ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਮੈਂ ਕੋਸ਼ਿਸ਼ ਕੀਤੀਆਂ ਬੱਚੇ ਲਿਆਉਣ ਦੇ, ਪਿਛਲੇ ਹਫ਼ਤੇ ਵੀ ਅਤੇ ਇਸ ਹਫ਼ਤੇ ਵੀ,
कंपैरिजन करने की कोशिश की हैगी है। तुहाडे विचार की है, तुसीं इहदे बारे की विचार रखते हैं, कित्थे तक गल पहुँची हैगी है, बरतानिया गल कित्थे पहुँची है, तो साढ़े अपने समाज में जिहड़ी गल्लां हैगियां वो कित्थे हैगियां। सा टेलीफोन नंबर जिहड़ा हैगा 0300-770-2246 है। क्योंकि जिहड़ियां कई गल्लां हैगियां सी बिना किसी गल तों ही जे उन्हां नूं कही जाईए गले वी उह ठीक हैगियां तो मेरा ख्याल वह असीं इमानदार नहीं हैगे। हैलो जी, कौन ते जी कित्थों बोल रहे हैं जी? डॉक्टर साहब, मैं जगदीश सिंह ग्लासगो तो। जगदीश सिंह जी, तुसीं की कहना चाहोगे ग्लासगो तो? मैं की कहना चाहवा जी, तुसीं तां सारा कुछ पहले ही कवर कर दिता, फिर थोड़ा जिहा बहुता उहनूं अपने हिसाब नाल कुछ शब्दां दी वंड दे विच मैं तुहाडे नाल सांझा करना चाहूंगा। पहली गल तो आउंदी है जी रंग काले दी। हाँ जी, ईवन अंग्रेजी च वी ब्लैक मार्केट, ब्लैक मनी ते साडे काला धन, काली करतूत, बिल्कुल काले नूं कुछ चंगा कदे समझिया ही नहीं हैगा। काला चोर, काला, हाँ जी हाँ, काला चोर भी हुंदा। हाँ जी हाँ जी। हालांकि मैं कदे काला चोर कदे देखा नहीं हैगा, पर यह मुहावरा ही है भी काला चोर लै जूगा। चोर तो चिट्टे ही बहुत हैगे आ, सब बढ़ जा। सही गल कही है। अच्छा, रंग काले नूं तां तुर जांदे नूं देख के यह कह देना भी यह जिन्ना मर्जी तू अपने आप से सजावट कर ला, तेरी काली काली बूथी ते पाउडर भी असर ना करे। इत्थे तक लोग सामने कह देंगे भी तू ये पाउडर थप के आया या आई है ना, ये किसे काम का नहीं है। शक्ल तो इदा जिवें जामना ते लून मलिया होंदा, लून फुकिया होंदा। यह तो हो गई रंग की गल, पर यह शायद हौली हौली करके ये हो जाऊगा, क्यों जेडे अंग्रेज है ना वह जब उन्हें पता लगे इतने आके कि वह एक ऐसे बैड से जाके दो घंटे लाने जिथे रंग ब्राउन हो जाए, वो कोई इस तरह का कोई है जरा कोई ट्यूब जी जगती है वो रंग ब्राउन कर देंगे। उन्होंने रंग ब्राउन ब्राउन हो जाए तो ठीक है, पर जो उदा को ब्राउन हो पर जगदीश जी अपने सभ्याचार साडे गाने साडियां फिल्मां दे गाने साडे देसी बोलचाल असीं हर एक चीज़ विच काले रंग नूं भैड़ा गिणदे हां। बिल्कुल कहिंदे जी, हां असीं असीं इहनां नाल ज्यादा नसलवाद इस चीज़ च पए होए हां। बिल्कुल, अगली गल आउंदी हैगी है कास्ट सिस्टम दी। जरा गल करो ना, उह जदे आ जांदे जी, देखो जी स्कूलां च कॉलेजां च असीं ते कास्ट सिस्टम नूं की कहिंदे हुंदे कंडेम करदे आ, कागजां दे विच आ हैगा जी वह हैगा, लेकिन मनदे आ है वह कास्ट सिस्टम नूं जिहड़े लोकी पैरोकार आ जिहड़े देश नूं चलाउंदे आ जिन्हां दे हत्थ विच मीडिया है वह कहिंदे आ बई कास्ट सिस्टम नूं तां जिहड़े छोटी जाति वाले आ वह खुद आप बड़े खुश होकर कहिंदे जिस वेले एडमिशन लैणी हुंदी जी असीं तां जी सानूं आरक्षण चाहिए रिजर्वेशन चाहिए है, वो तो आप कहते कास्ट सिस्टम प्रमोट करते असं कि हटावे। ये उन्होंने एक यह नारा है कि कास्ट सिस्टम जोड़े छोटी जाति के लोग आ वो अपने फायदे वास्ते जो जी करता वह कास्ट सिस्टम बुरा कह देंगे, तो जो उन्होंने फायदा होंगे कहते जी असं तो शड्यूल्ड कास्ट हाँ। अच्छा, पर लेकिन ਦਿਲਾਂ ਦੇ ਵਿੱਚ ਕਦੋਂ ਕਾਸਟ ਸਿਸਟਮ ਖਤਮ ਹੋਊਗਾ? ਕਾਗਜ਼ਾਂ ਨੂੰ ਮਾਰੋ ਗੋਲੀ, ਥੋੜੀ ਤੱਕਣੀ ਇਹੋ ਜਿਹੀ ਹੈ। ਸਧਾਰਨ ਬੋਲ ਚਾਲ ਤੁਸੀਂ ਉਹ ਜਿਹੜੇ ਛੋਟੀ ਜਾਤੀ ਦੇ ਬੰਦੇ ਨਾਲ ਤੁਸੀਂ ਬੋਲਦੇ ਹੋਰ ਤਰੀਕੇ ਨਾਲ ਜਿਹਦੇ ਨਾਲ ਉਹਦੀ ਇੱਜ਼ਤ ਨਾ ਹੋ ਸਕੇ, ਇਹ ਬਹੁਤ ਮਾੜੀ ਗੱਲ ਹੈ। ਤੇ ਅਗਲੀ ਗੱਲ ਆਉਂਦੀ ਹੈ ਸਾਇੰਟਿਫਿਕ ਅਪਰੋਚ ਜਿਹੜੀ ਤੁਸੀਂ ਕਿਹਾ। ਹਾਂਜੀ ਹਾਂਜੀ, ਸਾਡਾ ਦ੍ਰਿਸ਼ਟੀਕੋਣ ਜਿਹੜਾ ਨਾ ਉਹ ਇੰਨਾ ਸੁੰਗੜ ਗਿਆ, ਰੋਜ਼ੀ ਰੋਟੀ ਕਮਾਉਣ ਦਾ ਫਿਕਰ, ਭਵਿੱਖ ਵਿੱਚ ਕੁਛ ਚਾਰ ਪੈਸੇ ਜੋੜਨ ਦਾ, ਬੱਚਿਆਂ ਦਾ ਪਾਲਣ ਪੋਸ਼ਣ, ਇਹਨਾਂ ਵਿੱਚ ਉਲਝ ਕੇ ਰਹਿ ਗਿਆ। ਅਤੇ ਸਾਇੰਟੀਫਿਕ ਅਪਰੋਚ ਜਿਹੜੀ ਨਾ ਉਹ ਅਸੀਂ ਉਹਦੇ ਬਾਰੇ 'ਚ ਕਦੇ ਸੋਚਿਆ ਹੀ ਨਹੀਂ ਹੈਗਾ। ਇੱਕ ਨਵਾਂ ਮੇਰੇ ਦਿਮਾਗ ਦੇ 'ਚ ਗੱਲ ਆਈ ਆ, ਇੱਕ ਪਾਸੇ ਸਾਇੰਟੀਫਿਕ ਅਪਰੋਚ, ਦੂਸਰੇ ਪਾਸੇ ਇਹ ਜਿਹੜੇ ਧਰਮਾਂ ਦੇ ਵਹਿਮ ਭਰਮ ਪਾਉਂਦੇ ਆ, ਭੂਤ ਪ੍ਰੇਤ ਤਾਂਤਰਿਕ ਕਰਦੇ ਆ, ਉਹ ਕਹਿੰਦੇ ਆ ਸਾਇੰਟੀਫਿਕ ਅਪਰੋਚ ਵਾਲੇ ਬੰਦੇ ਨਾ ਉਹ ਪਾਪੀ ਹੈ, ਅਤੇ ਅਸੀਂ ਜਿਹੜੇ ਬ੍ਰਾਹਮਣ ਆ ਜਾਂ ਅਸੀਂ ਵਹਿਮ ਤੁਹਾਨੂੰ ਦੱਸਦੇ ਹਾਂ ਜਾਂ ਜਾਤ ਦੱਸਦੇ ਹਾਂ ਆਹ ਭੂਤ ਪ੍ਰੇਤ ਦੱਸਦੇ ਹਾਂ ਤੁਹਾਨੂੰ ਬਸ ਇਹ ਧਾਰਮਿਕ ਨੇ ਉਹ ਪਾਪੀ ਹੈ। ਹਾਂਜੀ ਹਾਂਜੀ, ਸਾਇੰਟੀਫਿਕ ਲੋਕ ਵਾਲਿਆਂ ਨੂੰ ਤਾਂ ਸਿੱਧਾ ਹੀ ਕਹਿੰਦੇ ਜੀ ਮੋਹਰ ਲਾ ਦਿੰਦੇ ਇਹ ਲੋਕ ਪਾਪੀ ਹੈ, ਇਹ ਤਾਂ ਰੱਬ ਨੂੰ ਮੰਨਦੇ ਹੀ ਨਹੀਂ ਹੈਗੇ। ਉਹ ਕਹਿੰਦੇ ਸਾਇੰਸਦਾਨ ਜਿੰਨੇ ਹੈਗੇ ਉਹ ਸਭ ਰੱਬ ਦੇ ਖਿਲਾਫ ਹੈ, ਹਾਲਾਂਕਿ ਇਹ ਗੱਲ ਸੱਚ ਨਹੀਂ ਹੈ। ਇਹ ਪਰ
देखो जदों तुहानू कोई चीज पाउंदी ना होवे तुसीं कोई ना कोई नुक्स सोच कढ देणा। बिल्कुल बिल्कुल। अगली की जांदी हुंदी है रीइनकारनेशन। हां जी हां जी। पुनर्जन्म। ਇਹ ਬੜੀ ਇੱਕ ਐਸੀ ਚੀਜ਼ ਹੈ ਜਿੰਨਾ ਚਿਰ ਬੰਦਾ ਮਰਦਾ ਨਹੀਂ ਹੈ ਉਹਨੂੰ ਤਾਂ ਪਤਾ ਨਹੀਂ ਵੀ ਮੈਂ ਪੁਨਰ ਜਨਮ ਜਾਊਂਗਾ ਕਿ ਨਹੀਂ ਜਾਊਂਗਾ। ਅੱਛਾ ਹੁਣ ਧਾਰਮਿਕ ਗ੍ਰੰਥ ਕਹਿੰਦੇ ਜੀ 84 ਲੱਖ ਜੂਨ ਤੋਂ ਬਾਅਦ ਇਹ ਮਨੁੱਖਾ ਦੇਹੀ ਮਿਲੀ ਹੈ। ਅੱਛਾ 42 ਲੱਖ ਪਾਣੀ 'ਚ ਹੈ, 42 ਲੱਖ ਜਿਹੜੀ ਉਹ ਧਰਤੀ 'ਤੇ ਹੈ। ਪਰ ਇੱਕ ਗੱਲ ਉਹ 'ਚ ਚੰਗੀ ਹੈ, ਉਹ ਇੱਕ ਗੱਲ ਕਹਿੰਦੇ ਹੈ ਕਿ ਜੇ ਪਸ਼ੂ ਪੰਛੀਆਂ ਨੂੰ ਤੁਸੀਂ ਤੰਗ ਕਰੋਗੇ, ਜ਼ੁਲਮ ਕਰੋਗੇ, ਜਾਂ ਉਹਨਾਂ 'ਤੇ ਭਾਰ ਜ਼ਿਆਦਾ ਲੱਦੋਗੇ, ਜਾਂ ਉਹਨਾਂ ਦਾ ਕਿਸੇ ਤਰ੍ਹਾਂ ਵੀ ਸ਼ੋਸ਼ਣ ਕਰੋਗੇ, ਤੇ ਅਗਲੇ ਜਨਮ 'ਚ ਤੁਸੀਂ ਵੀ ਬੈਲ ਬਣੋਗੇ, ਤੇ ਤੁਸੀਂ ਵੀ ਇਹ ਸੱਪ ਦੇ ਜੂਨ 'ਚ ਪੈ ਸਕਦੇ ਹੋ, ਤੋ ਤੁਸੀਂ ਵੀ ਪੰਛੀ ਬਣ ਸਕਦੇ ਹੋ। ਚੰਗੀ ਗੱਲ ਤਾਂ ਇਹ ਹੈ ਕਿ ਉਹ ਇੱਕ ਬੁਰਾਈ ਤੋਂ ਰੋਕਦੇ ਆ, ਲੇਕਿਨ ਦੂਜੇ ਪਾਸੇ ਬ੍ਰਾਹਮਣ ਜਿਹੜੇ ਆ ਨਾ ਉਹ ਕਹਿੰਦੇ ਮੈਨੂੰ ਦਕਸ਼ਣਾ ਦੇ, ਮੈਂ ਤੈਨੂੰ ਰੀਇਨਕਾਰਨੇਸ਼ਨ 'ਚ ਬਾਹਰ ਕੱਢ ਦੂੰਗਾ, ਮੈਂ ਤੈਨੂੰ ਮੋਕਸ਼ ਪ੍ਰਾਪਤੀ ਕਰਾ ਦੂੰਗਾ। ਮੋਕਸ਼ ਪ੍ਰਾਪਤੀ ਦਾ ਪਰਵਾਨਾ ਉਹ ਤੁਹਾਡੇ ਹੱਥ 'ਚ ਫੜਾ ਦਿੰਦੇ ਵੀ ਤੁਸੀਂ ਇੱਦਾਂ ਕਰੋ ਵੀ 2000 ਰੁਪਈਆ ਇੱਥੇ ਰੱਖੋ ਤੇ ਤੁਹਾਨੂੰ ਰੀਇਨਕਾਰਨੇਸ਼ਨ ਨਹੀਂ ਹੋਊਗਾ। ਦੇਖੋ ਜੇ ਅਗਰ ਮਾੜੇ ਕੰਮ ਕਰੋਗੇ ਨਾ, ਅਗਰ ਤੁਸੀਂ ਮੰਨਦੇ ਹੋ ਰੀਇਨਕਾਰਨੇਸ਼ਨ ਹੈ, ਪੁਨਰ ਜਨਮ ਹੈ, ਫਿਰ ਤਾਂ ਉਹ ਹੈ, ਤੇ ਜੇ ਨਹੀਂ ਹੈ ਤਾਂ ਨਹੀਂ ਹੈ। ਪਰ ਲੇਕਿਨ ਤੁਸੀਂ ਵਿਚੋਲੇ ਬਣ ਜਾਂਦੇ ਹੋ, ਤੁਸੀਂ ਇੱਕ ਏਜੰਟ ਬਣਦੇ ਹੋ ਜੀ, ਲਓ ਜੀ ਮੇਰੇ ਥਰੂ ਜਾਓਗੇ ਨਾ ਤੇ ਉੱਥੇ ਰੱਬ ਤੁਹਾਨੂੰ ਸਿੱਧਾ ਹੀ ਮੋਕਸ਼ ਪ੍ਰਾਪਤ ਹੋ ਜਾਊਗਾ, ਨਾ ਤੁਸੀਂ ਨਰਕ ਜਾਓਗੇ ਤੇ ਨਾ ਤੁਸੀਂ ਸਵਰਗ ਜਾਓਗੇ, ਤੁਸੀਂ ਸਿੱਧਾ ਰੱਬ ਦੇ ਦਰਬਾਰ 'ਚ ਜਾ ਕੇ ਬੈਠੋਗੇ। ਤੇ ਉੱਥੇ ਜਿਹੜੇ ਕਈ ਲੋਕ ਕਹਿੰਦੇ ਜੀ ਉੱਥੇ ਤੁਹਾਨੂੰ ਹੂਰਾਂ ਮਿਲਦੀਆਂ ਨੇ, ਕੋਈ ਕਹਿੰਦਾ ਤੁਹਾਨੂੰ ਆਹ ਮਿਲੂਗਾ, ਉਹ ਕਹਿੰਦੇ ਜੇ ਤੁਹਾਨੂੰ ਮੋਕਸ਼ ਪ੍ਰਾਪਤ ਕਰਾ ਦੇਣਾਗੇ ਤੁਸੀਂ ਜੰਮਣ ਮਰਨ ਦੇ ਚੱਕਰ 'ਚੋਂ ਬਾਹਰ ਹੋ ਜਾਓਗੇ। ਇਹ ਰੀਇਨਕਾਰਨੇਸ਼ਨ ਦੀ ਕੋਈ ਸਿੱਧੀ ਵਿਆਖਿਆ ਨਹੀਂ ਹੈ। ਜਿੰਨਾ ਚਿਰ ਕੋਈ ਬੰਦਾ ਆਪ ਮਰੇ, ਮਰ ਕੇ ਵਾਪਸ ਮੁੜ ਕੇ ਆਵੇ, ਸਾਨੂੰ ਦੱਸੇ ਜੀ ਉੱਥੇ ਆਹ ਹੋਇਆ ਸੀ, ਮੈਂ ਮਾੜੇ ਕੰਮ ਕੀਤੇ ਸੀ ਅਤੇ ਮੈਨੂੰ ਮੇਰੇ ਨਾਲ ਉੱਥੇ ਸਖਤੀ ਕੀਤੀ ਗਈ, ਜਿਹੜਾ ਚੰਗੇ ਕੰਮ ਕਰਕੇ ਗਿਆ ਉਹ ਆ ਕੇ ਦੱਸੇ ਜੀ ਮੈਨੂੰ ਤਾਂ ਬਰਫੀ ਖੁਆਈ ਸੀ ਰੱਬ ਨੇ ਗਏ ਨੂੰ। ਇਹ ਜਿਹੜਾ ਇੱਕ ਓਹਲੇ ਵਾਲੀ ਚੀਜ਼ ਹੈਗੀ ਹੈ। ਬਾਕੀ ਹੁਣ ਹੋਰ ਵੀ ਕਈ ਲੋਕ ਉਡੀਕਦੇ ਹੋਣਗੇ, ਅਤੇ ਮੇਰੇ ਵਿਚਾਰ ਦੇ ਮੁਤਾਬਕ ਰੀਇਨਕਾਰਨੇਸ਼ਨ ਸਭ ਤੋਂ ਬੜਾ ਸਵਾਲੀਆ ਇਹ ਹੈ, ਪਤਾ ਨਹੀਂ ਇਹ ਚੰਗੇ ਵਾਸਤੇ ਹੈ ਕਿ ਮਾੜੇ ਵਾਸਤੇ ਹੈ। ਜਿਹੜੇ ਲੋਕ ਲੁੱਟ ਮਚਾਉਂਦੇ ਉਹ ਤਾਂ ਸਿੱਧੇ ਮਾੜੇ ਹੈਗੇ ਆ, ਪਰ ਜੇ ਇਹ ਹੈਗਾ ਕਿ ਪਸ਼ੂ ਪੰਛੀਆਂ ਨੂੰ ਤੰਗ ਨਾ ਕਰੋ, ਓਨੀ ਕੁ ਹੱਦ ਤੱਕ ਮੈਂ ਕਹਿ ਦਿੰਦਾ ਵੀ ਚਲੋ ਜੇ ਰੱਬ ਦਾ ਡਰ ਹੋਵੇ ਜਾਂ ਰੀਇਨਕਾਰਨੇਸ਼ਨ ਦਾ ਡਰ ਹੋਵੇ, ਤਾਂ ਤੁਸੀਂ ਆਪਣੇ ਬੈਲ 'ਤੇ ਜਿਹੜਾ ਤੁਸੀਂ 4 ਮਣ ਲੱਦਣਾ ਸੀ ਨਾ, ਉਹਦੇ 10 ਮਣ ਨਹੀਂ ਲੱਦੋਗੇ, ਉਹ ਉਹਨੂੰ ਯਾਨੀ ਕਿ ਤੁਸੀਂ ਸਰੀਰਕ ਤੌਰ 'ਤੇ ਉਹਨੂੰ ਦੁੱਖ ਨਹੀਂ ਦਿਓਗੇ। ਥੈਂਕ ਯੂ ਵੈਰੀ ਮੱਚ। ਥੈਂਕ ਯੂ ਜਗਦੀਸ਼ ਜੀ, ਬਹੁਤ ਬਹੁਤ ਮਿਹਰਬਾਨੀ। ਇਹ ਦੱਸੀ ਜੀ ਮੇਰੇ ਵੀਰ ਜਗਦੀਸ਼ ਸਿੰਘ ਹੋਣੀ ਗਲਾਸਗੋ ਸਕੋਟਲੈਂਡ ਤੋਂ, ਜਿਨ੍ਹਾਂ ਨੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹਾਂ, ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਹੈਗੀਆਂ, ਰੀਇਨਕਾਰਨੇਸ਼ਨ ਦੀ ਗੱਲ ਹੈਗੀ ਹੈ, ਜਾਤ ਪਾਤ ਦੀ ਗੱਲ ਆਈ ਹੈਗੀ ਆ, ਔਰਤਾਂ ਨਾਲ ਸੈਕਿੰਡ ਕਲਾਸ ਜਿਹੜਾ ਬਿਹੇਵੀਅਰ ਅਸੀਂ ਕਰਦੇ ਹੈਗੇ ਉਹਦੀ ਗੱਲ ਵੀ ਹੈ। ਹੈਲੋ ਜੀ, ਕੌਣ ਤੋਂ ਜੀ, ਕਿੱਥੋਂ ਬੋਲ ਰਹੇ ਜੀ? ਹਾਂਜੀ ਡਾਕਟਰ ਸਾਹਿਬ, ਮੈਂ ਪਹਿਲਾ ਬੰਗੜ ਇੰਗਲੈਂਡ ਤੋਂ ਬੋਲ ਰਿਹਾ ਜੀ। ਬੰਗੜ ਸਾਹਿਬ ਕੀ ਕਹਿਣਾ ਚਾਹੋਗੇ? ਨਮਸਕਾਰ। ਨਮਸਕਾਰ ਜੀ ਜਗਦੇਵ। ਹਾਂਜੀ ਜਗਦੇਵ, ਮੈਂ ਬਹੁਤ ਕੁਛ ਕਹਿਣਾ ਚਾਹੂੰਗਾ ਪਰ ਸਮੇਂ ਦੀ ਨਿਜ਼ਾਕ ਨੂੰ ਰੱਖਦਾ ਹੋਇਆ ਥੋੜੇ ਜਿਹੇ ਪੁਆਇੰਟ ਜਿਹੜੇ ਆ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਚਾਹੂੰਗਾ। ਥੈਂਕ ਯੂ ਥੈਂਕ ਯੂ। ਪਹਿਲੀ ਗੱਲ ਇਹ ਹੈ ਕਿ ਭਾਰਤ ਤੇ ਇੰਗਲੈਂਡ ਦਾ ਕੋਈ ਕੰਪੈਰੀਸ਼ਨ ਨਹੀਂ। ਤੁਸੀਂ ਕਹੋਗੇ ਕਿਉਂ? ਪਹਿਲੀ ਗੱਲ ਕਿ ਧੀਪੁਰ ਜਿਹੜਾ ਆ ਇੱਥੇ ਕਿਸੇ ਨੂੰ ਕੋਈ ਫਰਕ ਨਹੀਂ ਆ, ਜਿੱਦਾਂ ਤੁਸੀਂ ਕਿਹਾ ਕਿ ਇੱਥੇ ਧੀ ਸਾਡੇ ਪੈਦਾ ਹੋ ਜਾਏ ਤਾਂ ਅਸੀਂ ਕਹਿੰਦੇ ਹਾਂ ਵੀ ਪਤਾ ਨਹੀਂ ਸਾਡੇ 'ਤੇ ਕਿੰਨਾ ਕੁ ਕਰਜ਼ਾ ਕਿਸੇ ਨੇ ਸਿੱਟਤਾ, ਇਹ ਤਾਂ ਐਸਾ ਮਨਹੂਸ ਆ ਗਿਆ, ਉਹ ਪੁੱਤ ਵੇ ਆ ਜਾਏ ਤਾਂ ਅਸੀਂ ਸ਼ਰਾਬਾਂ ਪੀਂਦੇ ਨਹੀਂ ਹਟਦੇ, ਵਾਹਵਾ ਕਿਆ ਬਾਤ ਹੈ। ਇੰਗਲੈਂਡ ਇਹ ਹੈ ਜਿਹੜੀਆਂ ਮੈਂ ਗੱਲਾਂ ਕਰਨ ਲੱਗਾ ਹਾਂ, ਯਾਦ ਰੱਖਣਾ ਕਿ ਕੋਈ ਕੰਪੈਰੀਸ਼ਨ ਨਹੀਂ, ਇਹਦੇ 'ਤੇ ਬਾਤ ਕਰ ਰਹੇ ਹਾਂ। ਨੰਬਰ 2, ਜਾਤ ਪਾਤ ਇੰਗਲੈਂਡ 'ਚ ਕੋਈ ਨਹੀਂ ਹੋ, ਉੱਥੇ ਹਜ਼ਾਰਾਂ ਹੀ ਜਾਤਾਂ 'ਚ ਬਣੇ ਔਰ ਪ੍ਰਾਊਡ ਹੁੰਦੇ ਆ ਉਹ ਇੱਕ ਦੂਜੇ ਨੂੰ ਨੀਚਾ ਦਿਖਾ ਕੇ। ਨੰਬਰ 3, ਇੱਥੇ NHS ਅਤੇ ਵੈਲਫੇਅਰ ਜਿਹੜੀ ਆ ਉਹ ਤੁਹਾਡੇ ਸਾਹਮਣੇ ਆ, ਉੱਥੇ ਸਾਨੂੰ ਉੱਥੇ ਹਰੇਕ ਦੀ ਲੁੱਟ ਹੁੰਦੀ ਆ, ਵੈਲਫੇਅਰ ਨਾਂ ਦੀ ਕੋਈ ਚੀਜ਼ ਨਹੀਂ ਹੋ, ਉਹਨੇ ਆਪਣੇ ਪੌਦੇ ਉੱਤੇ ਲੋਕਾਂ ਨੂੰ ਡਿਪੈਂਡ ਕੀਤਾ ਆ, ਅਤੇ ਇਸ ਕਰਕੇ ਉਹ ਕਹਿੰਦੇ ਧੀ ਸਾਡੇ ਜੰਮੇ ਹੀ ਨਾ ਜਾਂ ਇਹਨੂੰ ਮਾਰ ਦੇਣਾ ਸੀ ਜੰਮਣ ਤੋਂ ਪਹਿਲਾਂ ਹੀ, ਉਹ ਪੁੱਤ ਨੇ ਸਾਡੀ ਲੁਕਾਵਟ ਕਰਨੀ ਵੀ ਸ਼ਾਕੋ ਡਰੁੱਗੀ ਹੋਵੇ। ਓਕੇ, ਉੱਥੇ ਜਾਣੀ ਡਿਪੈਂਡੈਂਸੀ, ਕੋਈ ਕਿਸੇ ਪੈਨਸ਼ਨ ਜਿਹੜੀ ਹੈ ਮੇਰਾ ਖਿਆਲ 10% ਵੀ ਲੋਕਾਂ ਦੀ ਨਹੀਂ ਪੈਨਸ਼ਨ ਹੋਣੀ, ਸਾਡੀ ਸਾਰਿਆਂ ਦੀ ਪੈਨਸ਼ਨ ਹੋ ਇੱਥੇ। ਬਿਲਕੁਲ। ਨੰਬਰ 4, ਹਾਂਜੀ, ਖਾਣ ਪੀਣ ਦੀ ਗੱਲ ਦੇਖੋ, ਇੱਥੇ ਕਿਸੇ ਨੂੰ ਕੋਈ ਪਾਬੰਦੀ ਨਹੀਂ, ਉੱਥੇ ਕਹਿੰਦੇ ਜੇ ਤੁਹਾਡੇ ਹੈ ਨਾ ਘਰ ਬੀਫ ਪੱਕਦਾ ਆ ਤਾਂ ਤੁਹਾਨੂੰ ਕੱਢ ਕੇ ਕੁੱਟ ਕੁੱਟ ਕੇ ਮਾਰ ਦੇਣਾ, ਕਿਆ ਬਾਤ ਹੈ। ਕਈਆਂ ਜਿਹੜੇ ਸਕਾਲਰ ਆ ਉਹਨਾਂ ਨੇ ਤਾਂ ਆਪਣੇ ਜਿਹੜੇ ਹੈ ਨਾ ਉਹਨਾਂ ਦਿੱਤੇ ਹੋਏ ਸੀ ਕਿਸੇ ਨੂੰ, ਜਿੱਦਾਂ ਇੱਥੇ ਤੁਹਾਨੂੰ MBA ਮਿਲਦੀ ਹੈ ਇੱਦਾਂ ਕਿਤਾਬ ਦਿੱਤੇ ਹੋਏ ਸੀਗੇ,
ਉਹ ਵਾਪਸ ਕਰਤੇ ਵੀ ਤੁਸੀਂ ਦੇਸ਼ ਨੂੰ ਜਿਹੜਾ ਹੈ ਨਾ ਇਸ ਪਾਸੇ ਲਿਜਾ ਰਹੇ ਹਾਂ, ਪਤਾ ਨਹੀਂ ਕਿਹੜੇ ਹਿੰਦੂਇਜ਼ਮ ਲਿਜਾ ਰਹੇ ਹਾਂ, ਆਪਾਂ ਉੱਥੇ ਉੱਧਰ ਜਾਣਾ ਨਹੀਂ ਉੱਦਾਂ, ਪਰ ਹਾਲਾਤ ਬਹੁਤ ਖਰਾਬ ਆ ਉੱਥੇ ਜਿਹੜਾ ਹੈ ਨਾ ਆਰ ਐਸ ਐਸ ਕਰ ਰਿਹਾ ਆ। ਮੈਨੂੰ ਤਾਂ ਡਰ ਲੱਗਦਾ ਕਿਤੇ ਮੁੜ ਕੇ ਹੈ ਨਾ ਜਿੱਦਾਂ ਮਨੁਵਾਦ ਸੀ ਉਹ ਨਾ ਉੱਥੇ ਪੈਦਾ ਹੋ ਜਾਵੇ। ਪਤਾ ਨਹੀਂ ਤੁਹਾਨੂੰ ਲੱਗਦਾ ਜਾਂ ਨਹੀਂ, ਮੈਨੂੰ ਤਾਂ ਲੱਗਦਾ ਬਹੁਤ ਡਰ ਲੱਗਦਾ। ਨੰਬਰ 4-5 ਐਜੂਕੇਸ਼ਨ, ਇੱਥੇ ਆਪਾਂ ਨੂੰ ਸਭ ਨੂੰ ਬੱਚਿਆਂ ਨੂੰ ਗਰੀਬ ਅਮੀਰ ਕੋਈ ਵੀ, ਹਾਂ ਵੱਖਰੀ ਗੱਲ ਆ ਕਿ ਜਿਹੜੇ ਗਰੀਬ ਏਰੀਏ ਆ ਉਹਨਾਂ ਦੇ ਬੱਚੇ ਥੋੜ੍ਹੇ ਪਿੱਛੇ ਆ, ਫਲੂਐਂਟ ਏਰੀਏ ਜਿਹੜੇ ਆ ਉਹਨਾਂ ਦੇ ਬੱਚੇ ਅੱਗੇ ਜਾਂਦੇ ਆ, ਇੱਥੇ ਵੀ ਥੋੜ੍ਹਾ ਫਰਕ ਆ। ਪਰ ਇੰਗਲੈਂਡ ਇੰਡੀਆ ਵਾਲੀ ਗੱਲ ਨਹੀਂ ਹੋ, ਇੰਡੀਆ ਤੋਂ ਉੱਥੇ ਜਿਹੜੇ ਸਕੂਲ ਆ ਗੌਰਮੈਂਟ ਸਕੂਲ ਆ ਡਾਕਟਰ ਸਾਹਿਬ, ਉੱਥੇ ਤਾਂ ਟੀਚਰੇ ਹੀ ਹੈ ਨਹੀਂ ਹੋ ਬਿਲਕੁਲ, ਉੱਥੇ ਤਾਂ ਉਹ ਬੱਚੇ ਥੱਲੇ ਬਣੇ, ਉਹਨਾਂ ਨੂੰ ਬੱਚੇ ਹੀ ਨਹੀਂ, ਪਤਾ ਨਹੀਂ ਉਹਨਾਂ ਦੀ ਵੈਲਿਊ ਹੀ ਨਹੀਂ ਸਮਝੀ ਜਾਂਦੀ, ਉਹ ਕਿਸ ਤਰ੍ਹਾਂ ਅੱਗੇ ਜਾਣਗੇ, ਕਿਸ ਤਰ੍ਹਾਂ ਉੱਥੇ ਪਾਵਰਟੀ ਖਤਮ ਹੋਊਗੀ। ਫਿਰ ਉੱਥੇ ਜਿਹੜਾ ਹੈ ਨਾ, ਇੱਥੇ ਆਪਾਂ ਵਰਕਿੰਗ ਮੈਨ ਪ੍ਰਾਊਡ ਹੋ ਕਹਿੰਦਾ ਮੈਂ ਵਰਕਿੰਗ ਮੈਨ ਹਾਂ, ਤੁਹਾਨੂੰ ਪਤਾ ਹੀ ਆ ਕੋਈ ਵੀ ਕੰਮ ਕਰੋ, ਉੱਥੇ ਤੁਹਾਨੂੰ ਕਹਿੰਦੇ ਇੱਕ ਮੀਣ ਆ, ਹੱਦ ਹੋ ਗਈ ਆ। ਉੱਥੇ ਜੇ ਕਿਸੇ ਕੋਲ ਚਾਰ ਖੇਤ ਆ, ਉਹ ਕਹਿੰਦਾ ਕਿ ਮੈਂ ਤਾਂ ਹੈਗਾ ਬਾਦਸ਼ਾਹ, ਕਾਹਦਾ ਬਾਦਸ਼ਾਹ, ਉਦਾਂ ਸੁਸਾਈਡ ਕਰੀ ਫਿਰਦਾ ਆ। ਫਿਰ ਸੱਤਵੀਂ ਗੱਲ ਆ, ਸਾਡੇ ਭਾਰਤ ਦੇ ਵਿੱਚ ਹਿਊਮਨ ਰਾਈਟਸ ਕੋਈ ਹੈ ਹੀ ਨਹੀਂ ਉਹ, ਕਿਉਂਕਿ ਅੱਧੇ 3 crore ਪੀਪਲ ਜਿਹੜੇ ਆ ਨਾ ਜਿਹਨੂੰ ਆਪਾਂ 85% ਕਹਿੰਦੇ ਆ, ਉਹਨਾਂ ਤੋਂ ਬੰਦੇ ਹੀ ਨਹੀਂ ਸਮਝਦੇ। ਮੈਂ ਹੁਣ ਥੋੜੀਆਂ ਲੈਣਾ ਆਪਣੀਆਂ ਕਵਿਤਾ ਦੀਆਂ ਬੋਲ ਕੇ ਤੁਹਾਡੇ ਨਾਲ ਜਲਦੀ ਜਾਣਾ ਚਾਹੂੰਗਾ, ਔਰ ਮੈਂ ਆਪਣੇ ਆਪ 'ਚ ਜੋ ਵੀ ਤੁਹਾਨੂੰ ਦੱਸਿਆ, ਮੈਨੂੰ ਦੁੱਖ ਬਹੁਤ ਹੋਇਆ, ਜੋ ਤੁਸੀਂ ਕਰ ਰਹੇ ਆ ਇਹਦੀ ਵੈਲਿਊ ਕੋਈ ਅੰਤ ਹੀ ਨਹੀਂ, ਤੁਸੀਂ ਉਹ ਦੱਸ ਰਹੇ ਆ, ਹਾਈਲਾਈਟ ਕਰ ਰਹੇ ਆ ਕਿ ਅਕਲਮੰਦ ਬਣੋ, ਇਨਕਾਰਨੇਸ਼ਨ ਕੋਈ ਨਹੀਂ ਕਿਸੇ ਨੂੰ ਦੱਸਿਆ ਮੁੜ ਕੇ ਆ ਕੇ ਵੀ ਮੈਂ ਕੱਲ੍ਹ ਨੂੰ ਸਾਨੂੰ ਮਰ ਕੇ ਕਿਹਨੂੰ ਪਤਾ ਵੀ ਕਿੱਥੇ ਆਪਾਂ ਗਏ ਹਾਂ, ਕਿਹੜੀ ਇਹ ਗੱਲ ਕੀਤੀ ਜਾ ਰਹੀ ਕਿ ਬੰਦੇ ਫਿਰ ਮੁੜ ਕੇ ਆ ਜਾਣਾ, ਤੁਹਾਨੂੰ ਪਤਾ ਹੋਣਾ, ਕਿਸੇ ਨੂੰ ਨਹੀਂ ਪਤਾ। ਉਹ ਭਾਰਤੀ ਸਮਾਜ ਕਿਹਨੇ ਸੀ ਬਣਾਇਆ, ਮਗਜ਼ ਮਾਰ ਮੈਂ ਥੱਕ ਗਿਆ, ਮੇਰੀ ਸਮਝ ਨਹੀਂ ਆਇਆ, ਇਹਦੇ ਘਣੇ ਹਾਰੇ ਦੀ ਵੀ ਸਮਝ ਨਹੀਂ ਆ ਰਹੀ, ਉਹ ਸੋਚ ਸੋਚ ਮੈਂ ਰਹਿ ਗਿਆ, ਮੇਰੀ ਮੱਤ ਹੈ ਮਾਰੀ, ਇਹਦੀ ਇੱਕ ਗੱਲ ਵੀ ਮੂਲ, ਕੋਈ ਵੀ ਗੱਲ ਮੂਲ ਮੇਰੀ ਸਮਝ ਨਾ ਆਵੇ, ਇਹੋ ਇੱਕ ਰੋਹ ਮੇਰੇ ਹੱਡਾਂ ਨੂੰ ਖਾਵੇ, ਦਿਲ ਕਰਦਾ ਹੈ ਇਹਦੀ ਮੈਂ ਬਣ ਤੋਂ ਦੇਣਾ, ਛੱਡਾ ਮੂਲ ਨਾ ਸੱਜਣਾ ਜੋ ਪਈਆਂ ਤੇੜਾਂ, ਪੁੱਤਰ ਤੀ ਦਾ ਤੇਰ ਮੇਰ ਜੋ ਇਹਨਾਂ ਹੈ ਪਾਇਆ, ਇੱਕ ਪੇਟੋਂ ਜਿਹਨੇ ਜਨਮ ਲਿਆ ਪਰ ਦੋ ਬਣਾਇਆ, ਇਹੋ ਜਿਹਾ ਸਮਾਜ ਨੂੰ ਲਵਾਂ ਮੈਂ ਪਹਿਲੇ ਹੱਲੇ, ਚਕਨਾ ਚੂਰ ਮੈਂ ਕਰ ਛੁੱਟਾਂ ਜੇ ਮੇਰਾ ਬਸ ਚੱਲੇ, ਮੇਰਾ ਬਸ ਜੇ ਚੱਲੇ। ਮੈਂ ਤਾਂ ਇਹ ਚਾਹੁੰਦਾ ਹਾਂ ਕਿ ਉਹ ਸਮਾਜ ਨੂੰ ਮੁੜ ਕੇ ਹੈ ਨਾ ਬੁਣਿਆ ਜਾਵੇ, ਉਹਨੂੰ ਖਤਮ ਕਰਤਾ ਜਾਵੇ, ਇਹਨਾਂ ਦੀ ਸੋਚ ਨੂੰ ਬਦਲਿਆ ਜਾਵੇ, ਉਹਨਾਂ ਲੋਕਾਂ ਨੂੰ ਦੱਸਿਆ ਜਾਵੇ ਕਿ ਤੁਸੀਂ ਤਾਂਹੀਓ ਉੱਥੇ ਕੋਈ ਰਹਿਣਾ ਹੀ ਨਹੀਂ ਚਾਹੁੰਦਾ। ਹਰੇਕ ਬੰਦੇ ਨੇ ਆਪਣੇ ਹਰੇਕ ਬੱਚੇ ਤੋਂ ਲੈ ਕੇ ਬੁੱਢੇ ਤੱਕ ਪਾਸਪੋਰਟ ਜੇਬ ਪਾਇਓ ਆ ਕਿ ਕਿਸੇ ਵੇਲੇ ਵੀ ਅਸੀਂ ਇੱਥੇ ਚਲੇ ਜਾਣਾ, ਕਿਉਂਕਿ ਇੱਥੇ ਅਸੀਂ ਸੇਫ ਵੀ ਨਹੀਂ ਹਾਂ। ਕਿਹੜੀ ਕਿਹੜੀ ਗੱਲ ਦੀ ਸਿਫਤ ਕਰੀਏ, ਕਿਹੜੀ ਕੰਪੇਅਰ ਕਰੀਏ। ਡਾਕਟਰ ਸਾਹਿਬ ਤੁਹਾਡਾ ਬਹੁਤ ਧੰਨਵਾਦ, ਜੋ ਇੱਦਾਂ ਦੇ ਇਸ਼ੂ ਤੁਸੀਂ ਲਿਆਉਂਦੇ ਆ, ਇੱਦਾਂ ਦੀਆਂ ਲੇਖ ਲਿਆਉਂਦੇ ਆ ਜਿਹਦੇ ਨਾਲ ਕਿ ਬੜੇ ਬੜੇ ਸੂਝਵਾਨ ਇਨਸਾਨਾਂ ਦੀਆਂ ਜਿਹੜੇ ਹੈ ਨਾ ਦਿਮਾਗ ਆ ਉਹਦੇ ਪਰਦੇ ਖੁੱਲ੍ਹ ਜਾਂਦੇ ਆ। ਤੁਹਾਡਾ ਧੰਨਵਾਦ ਹੈ, ਬਹੁਤ ਸ਼ੁਕਰੀਆ। ਥੈਂਕ ਯੂ ਜੀ, ਮੈਨੂੰ ਵੀ ਸਮਝਤਾ, ਮੈਂ ਵੀ ਆਪਣੇ ਦਿਲ ਦੀ ਪੜਾਅ ਤੁਹਾਡੇ ਨਾਲ ਸਾਂਝੀ ਕਰ ਲਈ ਹੈ। ਬਹੁਤ ਬਹੁਤ ਮਿਹਰਬਾਨੀ ਮੇਰੇ ਵੀਰ। ਜੈਗੁਰਦੇਵ ਨਮਸਕਾਰ ਜੀ। ਜੈਗੁਰਦੇਵ ਨਮਸਕਾਰ, ਇਹ ਤਾਂ ਸੀ ਜੀ ਬੰਗਰ ਸਾਹਿਬ ਜਿਨ੍ਹਾਂ ਨੇ ਆਪਣੇ ਵਿਚਾਰ ਸਾਨੂੰ ਸਾਂਝੇ ਕੀਤੇ। ਤੁਸੀਂ ਕੀ ਇਹਨਾਂ ਗੱਲਾਂ ਬਾਰੇ ਸੋਚਦੇ ਹੈਗੇ ਆ? ਬਰਤਾਨੀਆ ਵਿੱਚ ਰਹਿੰਦਿਆਂ ਨੂੰ ਆਪਾਂ ਨੂੰ ਅੱਧੀ ਸਦੀ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ, ਦੂਜੀ ਤੀਜੀ ਜਿਹੜੀ ਪੀੜ੍ਹੀ ਹੈਗੀ ਸਾਡੀ ਇੱਥੇ ਜਿਹੜੀ ਹੈਗੀ ਆ ਸ਼ੁਰੂ ਹੋ ਗਈ ਆ। ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲ ਰਹੇ ਜੀ? ਹੈਲੋ ਡਾਕਟਰ ਸਾਹਿਬ, ਮੈਂ ਸੀਤਲ ਸਿੰਘ ਗਿੱਲ ਇੱਥੋਂ ਲਿਸਟ ਤੋਂ ਬੋਲਦਾ ਸੀ। ਗਿੱਲ ਸਾਹਿਬ ਕੀ ਕਹਿਣਾ ਚਾਹੋਗੇ? ਡਾਕਟਰ ਸਾਹਿਬ ਤੁਸੀਂ ਜਿਹੜਾ ਲੇਖ ਪੜਿਆ ਐਕਸਲੈਂਟ ਆ, ਥੈਂਕ ਯੂ। ਐਨ ਮੌਕੇ ਦੀ ਨਿਜਾਗਤ ਹੈਗੀ ਆ ਜਿਹੜੀ ਤੁਹਾਡੀ ਰਿਸਰਚ, ਹਰ ਜਿਹੜਾ ਤੁਸੀਂ ਹਰ ਬੁੱਧਵਾਰ ਜਿਹੜਾ ਆ ਇਹ ਮੰਗਲਵਾਰ ਪ੍ਰੋਗਰਾਮ ਲੈ ਕੇ ਆਉਂਦੇ ਆ, ਬਹੁਤ ਬਹੁਤ ਜਿੱਦਾਂ ਤੁਹਾਡੀ ਰਿਸਰਚ ਹਰ ਕੋਈ ਬਹੁਤ ਵੈਲਿਊਏਬਲ ਕੰਟਰੀਬਿਊਸ਼ਨ ਆ। ਪਰ ਮੈਂ ਇਹਦੇ 'ਚ ਇੰਨਾ ਹੀ ਕਹਿਣਾ ਚਾਹਾਂਗਾ ਕਿ ਸਾਡਾ ਏਸ਼ੀਅਨ ਸਮਾਜ ਜਿਹੜਾ ਹੈਗਾ, ਕੁਦਰਤ ਨੇ, ਅਸੀਂ ਉੱਥੇ ਵੀ ਜਦੋਂ ਭਾਰਤ ਦੇ ਵਿੱਚ ਪੜ੍ਹਦੇ ਹੁੰਦੇ ਸੀ ਵੀ ਕੁਦਰਤ ਨੇ ਤਾਂ ਇਹੋ ਮੁਲਕ ਨੂੰ ਬਹੁਤ ਅਮੀਰ ਬਣਾਇਆ ਜਿੱਥੇ ਹਰ ਤਰ੍ਹਾਂ ਦੇ ਮੌਸਮ ਹਨ, ਪਹਾੜ ਹਨ, ਖਜ਼ਾਨੇ ਹੈਗੇ ਆ, ਸਾਰੇ ਤਰ੍ਹਾਂ ਦੇ ਇੱਥੇ ਕਲੇ। ਪਰ ਇੱਥੇ ਇਹ ਗਰੀਬ ਕਿਉਂ ਹੈਗਾ? ਅੱਜ ਥੋੜ੍ਹਾ ਜਿਹਾ ਸਮਝ ਆਉਂਦੀ ਹੈਗੀ ਆ
ਕਿ ਅਸੀਂ ਕਿਉਂ ਗਰੀਬ ਹੈਗੇ ਆ, ਜਿੱਥੇ ਉੱਥੇ ਜਿਹੜਾ ਸਿਚੁਏਸ਼ਨ ਹੈਗੀ ਆ ਕਿ ਉੱਥੇ ਅਸੀਂ ਜਿਹੜੇ ਲੋਕ ਹੈਗੇ ਆ, ਇੱਕ ਤਾਂ ਉੱਥੇ ਹੁਣੇ ਤਾਂ ਦੂਸਰੇ ਪੱਖੋਂ ਵੀ ਬਹੁਤ ਖੁਸ਼ਹਾਲ ਹੋਣਾ ਚਾਹੀਦਾ ਸੀ, ਜਿੱਥੇ ਕਹਿੰਦੇ ਹੈਗੇ ਆ ਧਰਮੀ ਮਨੁੱਖ ਮੰਨ ਵੱਸਦੇ ਆ। ਧਰਮ ਤਾਂ ਹਮੇਸ਼ਾ ਇਹੋ ਕਿਹਾ ਜਾਂਦਾ ਹੈਗਾ ਕਿ ਹਮੇਸ਼ਾ ਮਨੁੱਖ ਨੂੰ ਜਿਹੜਾ ਹੈਗਾ ਬਹੁਤ ਵਾਜਬ ਤੇ ਬਹੁਤ ਵਧੀਆ ਇਨਸਾਨ ਬਣਾਉਂਦਾ ਹੈਗਾ, ਪਰ ਬਦਕਿਸਮਤੀ ਹੈਗੀ ਆ ਜਿਸ ਦੇਸ਼ ਵਿੱਚ 33 ਕਰੋੜ ਦੇਵਕੇ ਹੋਣ, ਕਿੰਨੇ ਉਹਨਾਂ ਦੇ 33 ਕਰੋੜ ਦੇਵਤਿਆਂ ਦੇ ਕਿੰਨੇ ਕਰੋੜਾਂ ਉਹਨਾਂ ਦੇ ਪੈਰੋਕਾਰ ਬਾਬੇ ਜਿਹੜੇ ਆ ਸਾਧ ਪਖੰਡੀ ਸਾਧ ਬਣੇ ਹੋਣ, ਜਿਹੜੇ ਕਿ ਲੋਕਾਂ ਨੂੰ ਕੋਈ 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 ਦਿਸ਼ਾ ਵੱਲ ਲੈ ਕੇ ਜਾ ਰਿਹਾ ਹੈਗਾ, ਕੋਈ ਕਿਸੇ ਦਿਸ਼ਾ ਵੱਲ ਲੈ ਕੇ ਜਾ ਰਿਹਾ, ਜਿਹਨੇ ਉਹ ਦੇਵਤਿਆਂ ਨੇ ਗਾਹਾਂ ਜਿਹੜੇ ਵੱਖ ਵੱਖ ਸਮਾਜ ਵਿੱਚ ਉਹਨਾਂ ਨੂੰ ਫੋਲੋ ਕਰਨ ਵਾਲੇ ਵੱਖ ਵੱਖ ਰਿਲੀਜਨਾਂ ਵਿੱਚ ਵੰਡੇ ਹੋਏ ਹੈਗੇ ਆ। ਇੱਥੇ ਦਾ ਸਮਾਜ ਦੇਖ ਲਓ, ਇੱਥੇ ਮਜੋਰਟੀ ਕ੍ਰਿਸਚਨ ਕੰਟਰੀ ਆ, ਪਰ ਲੋਕ ਜਿਹੜੇ ਆ ਬਹੁਤ ਮਜੋਰਟੀ ਵਿੱਚ ਉਹ ਰੱਬ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ, ਪਰ ਇੱਥੇ ਦੇ ਲੋਕ ਖੁਸ਼ਹਾਲ ਕਿਉਂ ਆ ਇਹ ਵੀ ਸੋਚਣ ਦੀ ਗੱਲ ਆ, ਅਸੀਂ ਉੱਥੇ ਗਰੀਬ ਕਿਉਂ ਆ ਇਹ ਵੀ ਸੋਚਣ ਵਾਲੀ ਗੱਲ ਹੈਗੀ ਆ। ਅੱਜ ਉੱਥੇ ਜਿੱਥੇ ਜਿਸ ਕੰਟਰੀ ਦੇ ਵਿੱਚ ਮਨੁੱਖ ਨੂੰ ਮਨੁੱਖ ਹੀ ਨਾ ਸਮਝਿਆ ਜਾਵੇ, ਇਸਤਰੀ ਤੇ ਪੁਰਸ਼ ਦੇ ਵਿੱਚ ਕਿੰਨੇ ਪਾੜੇ ਹੋਣ, ਇਸਤਰੀ ਨੂੰ ਜਿਹੜੀ ਹੈਗੀ ਆ ਗੁਰੂ ਨਾਨਕ ਸਾਹਿਬ ਕਹਿੰਦੇ ਆ ਜਿਹੜੇ ਹੈਗੇ ਆ ਕਿ ਇਹੋ ਸੋ ਕਿਉਂ ਮੰਦਾ ਆਖੀਏ ਜਿਤਿਆ ਮੈਂ ਰਜਾਨ, ਜਿੱਥੇ ਇਸਤਰੀ ਨੂੰ ਏਡਾ ਵੱਡਾ ਸਥਾਨ ਦਿੱਤਾ ਜਾਂਦਾ ਹੈਗਾ, ਪਰ ਉੱਥੇ ਦੇ ਲੋਕ ਪ੍ਰੈਕਟਿਸ ਦੇ ਵਿੱਚ ਇਸਤਰੀ ਨੂੰ ਸਭ ਤੋਂ ਨੀਵਾਂ ਗਿਣਿਆ ਜਾਂਦਾ ਹੈਗਾ। ਉਹ ਕਹਿੰਦੇ ਹੈਗੇ ਆ ਕਿ ਬਸ ਉਹ ਹੱਲੇ ਵੀ ਪੈਰ ਦੀ ਜੁੱਤੀ ਸਮਝਦੇ ਆ, ਹੱਲੇ ਵੀ ਉਹਨਾਂ ਦਾ ਹੈਗਾ ਜਿਹੜੇ ਹੈਗੇ ਆ ਕਿ ਇਸਤਰੀ ਨੂੰ ਪਰਦੇ 'ਚ ਰਹਿਣਾ ਚਾਹੀਦਾ ਹੈਗਾ। ਇਸਤਰੀ ਨੂੰ ਅੱਜ ਵੀ ਧਾਰਮਿਕ ਸਥਾਨਾਂ ਵਿੱਚ ਕਹਿੰਦੇ ਆ, ਧਾਰਮਿਕ ਸਥਾਨਾਂ ਵਿੱਚ ਧਾਰਮਿਕ ਲੋਕ ਬਹੁਤ ਵਾਜਬ ਹੁੰਦੇ ਆ, ਫਰਿਸ਼ਤੇ ਹੁੰਦੇ ਆ, ਉਹਨਾਂ ਧਾਰਮਿਕ ਸਥਾਨਾਂ ਵਿੱਚ ਇਸਤਰੀ ਨਾਲ ਵਿਤਕਰਾ ਕੀਤਾ ਜਾਂਦਾ ਹੈਗਾ। ਉਹਨਾਂ ਧਾਰਮਿਕ ਸਥਾਨਾਂ ਦੇ ਵਿੱਚ ਜਿਹੜੇ ਹੈਗੇ ਆ ਜਾਤ ਦੇ ਆਧਾਰ 'ਤੇ ਹੈਗਾ ਵਿਤਕਰਾ ਕੀਤਾ ਜਾਂਦਾ ਆ, ਉੱਥੇ ਹਰ ਤਰ੍ਹਾਂ ਦੇ ਜਿਹੜੇ ਆ ਇਹੋ ਜਿਹੇ ਜਿਹੜੇ ਭਿੰਨ ਭਾਵ ਆ ਇਹੋ ਕਿਹਾ ਤਾਂ ਜਾਂਦਾ ਹੈਗਾ। ਮੈਂ ਬਹੁਤ ਰੋਜ਼ ਹੀ ਅਸੀਂ ਬਾਣੀ 'ਚ ਵੀ ਕਹਿੰਦੇ ਹੈਗੇ ਆ, ਮੰਤਰਾਂ ਵਾਂਗੂ ਪੜ੍ਹੀ ਜਾਂਦੇ ਹੈਗੇ ਆ, ਮਾਨਸ ਕੀ ਸਾਹਿਬ ਜਾਤ ਸਭ ਇੱਕ ਪਹਿਚਾਣਿਓ, ਪਰ ਉੱਥੇ ਹਰ ਤਰ੍ਹਾਂ ਦੇ ਫਰਕ ਹੈਗੇ ਆ। ਭਾਵੇਂ ਅਸੀਂ ਵਿਦੇਸ਼ਾਂ ਦੇ ਵਿੱਚ ਵੀ ਆਏ ਹਾਂ, ਅਸੀਂ ਜਿਹੜਾ ਏਸ਼ੀਅਨ ਸਮਾਜ ਆ ਉਹ ਤਾਂ ਉੱਦਾਂ ਹੀ ਪੀੜਿਤ ਹੈਗਾ, ਉਹ ਇੱਥੇ ਵੀ ਫਰਕ ਕਰਦਾ ਆ। ਉਹਨਾਂ ਨੇ ਗੁਰਦੁਆਰੇ ਵੀ ਆਪਣੇ ਵੱਖਰੇ ਬਣਾਏ ਹੋ ਆ, ਵੱਖਰੇ ਵੱਖਰੇ ਰਿਲੀਜਨਾਂ ਨੇ ਕਾਸਟ ਦੇ ਆਧਾਰ 'ਤੇ ਵੱਖ ਵੱਖ ਜਿਹੜੇ ਹੈਗੇ ਆ ਮੰਦਰ ਵੱਖਰੇ ਵੱਖਰੇ ਉਸਾਰੇ ਹੋ ਆ, ਹੋਰ ਜਿਹੜੀਆਂ ਸੰਸਥਾਵਾਂ ਆਪਣੀਆਂ ਸੋਸ਼ਲ ਵੱਖਰੀਆਂ ਵੱਖਰੀਆਂ ਬਣਾਈਆਂ ਹੈਗੀਆਂ। ਅਸੀਂ ਕਿਉਂ ਨਹੀਂ ਇਹੋ ਜੇ ਅੱਜ ਇਹੋ ਲੋਕ ਤਰੱਕੀ ਕਰ ਗਏ ਆ ਜਿੱਥੇ ਭਾਰਤ ਦੇ ਕੋਲ ਇੰਨੇ ਰਿਸੋਰਸਿਸ ਹੈਗੇ ਆ, ਏਸ਼ੀਅਨ ਕੰਟਰੀਆਂ ਕੋਲ ਇੰਨੇ ਵੱਡੇ ਰਿਸੋਰਸਿਸ ਆ, ਉਹ ਗਰੀਬ ਕਿਉਂ ਆ, ਉੱਥੇ ਦਾ ਸਿਸਟਮ ਕਿਉਂ ਨਹੀਂ ਸੁਧਾਰ ਲੈਂਦੇ ਉੱਥੇ ਇੱਦਾਂ ਦਾ, ਜਿੰਨਾ ਚਿਕਰ ਜਾਤ ਪਾਤ ਦਾ ਇਹ ਸਿਸਟਮ ਉੱਥੇ ਰਹਿਣਾ ਆ, ਜਿਹੜੀ ਕਿ ਤੁਸੀਂ ਆਪਣੇ ਲੇਖ ਵਿੱਚ ਵੀ ਅੰਕਿਤ ਕੀਤਾ ਹੈਗਾ, ਉੱਥੇ ਕੋਈ ਭਿੰਨ ਭਾਵ ਮਿਟਾਉਣਾ ਨਾਮੁਮਕਿਨ ਹੈਗੇ ਆ। ਉੱਥੇ ਜਿਹੜੇ ਹੈਗੇ ਆ ਹਰ ਤਰ੍ਹਾਂ ਦੇ ਜਿਹੜੇ ਆ ਈਵਨ ਉੱਥੇ ਦਾ ਇਹੋ ਜਿਹੜਾ ਜੇ ਕਿਸੇ ਰੰਗ ਦੇ ਆਧਾਰ 'ਤੇ ਵਿਤਕਰਾ ਕੀਤਾ ਜਾਂਦਾ, ਇਹਦਾ ਗੋਰਾ ਰੰਗ ਆ, ਇਹਦਾ ਸਾਵਾ ਰੰਗ ਆ, ਇਹਦਾ ਕਾਲਾ ਰੰਗ ਆ, ਉੱਥੇ ਜੇ ਕਿਸੇ ਨੂੰ ਇਹੋ ਜੇ ਕਿਸੇ ਦੇ ਸੱਟ ਚੋਟ ਲੱਗ ਜਾਏ ਅੰਗਹੀਣ ਹੋ ਜਾਵੇ, ਜਿੱਥੇ ਇਹੋ ਹੀ ਕਿਹਾ ਜਾਂਦਾ ਹੈਗਾ ਇਹਨੂੰ ਪਿਛਲੇ ਜਨਮਾਂ ਵਿੱਚ ਇਹਨੇ ਮਾੜੇ ਕਰਮ ਕੀਤੇ ਸੀਗੇ ਇਸ ਕਰਕੇ ਇਹਨੂੰ ਸਜ਼ਾ ਮਿਲ ਗਈ ਆ, ਉੱਥੇ ਕੀ ਬਣੂਗਾ। ਅੱਜ ਅਸੀਂ ਜੇ ਹੁਣ ਵੀ ਦੇਖਿਆ ਜਾਵੇ ਤਾਂ ਹੁਣੇ ਹੁਣੇ ਰੀਸੈਂਟ ਸਰਵੇ ਹੋਇਆ ਹੈਗਾ, ਭਾਰਤ ਜਿਹੜਾ ਹੈਗਾ ਉਹ 5th ਜਿਹੜਾ ਆ ਨੰਬਰ 'ਤੇ ਇਕੋਨਮੀ ਲੈਵਲ 'ਤੇ ਬਹੁਤ ਖੁਸ਼ਹਾਲ ਦੇਸ਼ ਆ, ਜਿੱਥੇ ਖੁਸ਼ਹਾਲ ਇਸ ਪੱਛੋਂ ਤਾਂ ਖੁਸ਼ਹਾਲ ਇਕੋਨਮੀ ਉਹਦੀ ਸਟਰੋਂਗ ਉਹ ਕਹਿੰਦੇ ਬਹੁਤ ਵਧੀਆ ਹੈਗੀ ਆ, ਉਹ ਡੈਮੋਕ੍ਰੈਟਿਕ ਕੰਟਰੀ ਆ, ਪਰ ਪ੍ਰੈਕਟਿਸ ਵਿੱਚ ਦੇਖਿਆ ਜਾਵੇ ਉੱਥੇ ਜਿਹੜਾ ਆ ਸਾਡਾ ਸਥਾਨ ਭੁੱਖਮਰੀ ਦੇ ਇਤਲਾਬ 'ਤੇ ਹੁਣੇ ਹੋਇਆ ਹੈਗਾ ਕਿ 107ਵਾਂ ਆਇਆ 121 ਕੰਟਰੀਆਂ ਦੇ ਵਿੱਚੋਂ 107ਵਾਂ ਸਥਾਨ ਭਾਰਤ ਦਾ ਆ, ਜਿਹੜਾ ਪਹਿਲਾਂ ਇਹਦੇ 4-5 ਸਥਾਨ ਪਹਿਲਾਂ ਸੀ ਹੁਣ
ਹੋਰ ਇਸ ਸਾਲ ਦੇ ਵਿੱਚ ਪਿਛੜ ਗਿਆ ਹੈਗਾ, ਜਿੱਥੇ ਲੋਕ ਅੱਜ ਵੀ ਜਿਹੜੇ ਆ ਧਾਰਮਿਕ ਲੈਵਲ ਤੇ ਵੰਡੀਆਂ ਪਾ ਕੇ ਬੈਠੇ ਹੋਣ, ਮਨੁੱਖ ਨੂੰ ਮਨੁੱਖ ਨਾਲ ਸਮਝਦੇ ਹੋਣ, ਉੱਥੇ ਕੀ ਬਣੂਗਾ? ਉੱਥੇ ਤਾਂ ਹੁਣ ਇਹੋ ਹੀ ਕਿਹਾ ਜਾਂਦਾ ਹੈਗਾ ਕਈ ਵਾਰੀ ਕਿ ਇਹ ਕੰਟਰੀ ਕਿਹਦੇ ਸਹਾਰੇ ਚੱਲ ਰਿਹਾ ਹੈਗਾ। ਉੱਥੇ ਕੰਟਰੀ ਉੱਥੇ ਦੇ ਲੋਕ ਅੱਜ ਵੀ ਜਿਹੜੇ ਆ, ਜੇ ਇਹਨਾਂ ਕੰਟਰੀਆਂ ਵਿੱਚ ਆਪਣੀ ਇਕੋਨਮੀ ਵੀ ਸੁਧਾਰਨੀ ਚਾਹੁੰਦੇ ਆ ਕੇ, ਤਾਂ ਉਹ ਹਲੇ ਵੀ ਬਾਬਿਆਂ ਤੇ ਸੁੱਖਾਂ ਸੁੱਖਦੇ ਆ, ਬਾਬਾ ਮੇਹ ਕਰਦੇ, ਬਾਬਾ ਆਹ ਕਰਦੇ। ਉੱਥੇ ਦੇ ਜਿਹੜੇ ਆ ਉਹ ਦੁਖੀ ਤਿੱਖੀ ਪਾਸ ਵੱਜੜੇ ਆ ਬਾਬੇ ਬੈਠੇ ਹੋ ਆ, ਜਿਹਨਾਂ ਨੂੰ ਆਪਣਾ ਪਸੇਰ ਦਾ ਪਤਾ ਨਹੀਂ, ਤਾਂ ਉਹ ਦੂਜਿਆਂ ਨੂੰ ਬਾਹਰ ਵੀ ਭੇਜੀ ਜਾਂਦੇ ਆ, ਦੂਜਿਆਂ ਦੇ ਕਾਰਜ ਵੀ ਰਾਸ ਕਰੀ ਜਾਂਦੇ ਆ। ਇਹੋ ਅੱਜ ਜਿਹੜੀ ਆ ਮੈਨੂੰ ਲੱਗਦਾ ਹੈਗਾ, ਜਿਹੜੀ ਤੁਸੀਂ ਆਪਣੇ ਲੇਖ ਦੇ ਵਿੱਚ ਟੱਚ ਕੀਤਾ ਹੈਗਾ ਇਸ ਗੱਲਾਂ ਨੂੰ, ਇਹੋ ਬਹੁਤ ਵੱਡੀ ਗੱਲ ਹੈਗੀ ਆ। ਜੇ ਅਸੀਂ ਇਹਨੂੰ ਇਸ ਗੱਲ ਨੂੰ ਟੱਚ ਕਰ ਲਈਏ, ਇਹਦੇ ਅਨੁਸਾਰ ਅੱਜ ਵਿਦੇਸ਼ਾਂ ਦੇ ਵਿੱਚ ਵੀ ਏਸ਼ੀਅਨ ਭਾਈਚਾਰਾ ਜੇ ਬੈਠਾ ਹੈਗਾ, ਤੇ ਇਹਨੂੰ ਸਮਝ ਕੇ ਅਸੀਂ ਆਪਣਾ ਇੱਥੇ ਦੇ ਹਿਸਾਬ ਨਾਲ ਜਿਹੜਾ ਚੱਲਣ ਲੱਗ ਪਈਏ, ਸਭ ਨੂੰ ਮਨੁੱਖ ਨੂੰ ਮੁੱਖ ਸਮਝਣ ਲੱਗ ਪਈਏ। ਆਪਣੇ ਉੱਥੇ ਜਿੱਦਾਂ ਹਲੇ ਵੀ ਸ਼ਮਸ਼ਾਨ ਘਾਟ ਵੱਖਰੇ ਵੱਖਰੇ ਬਣਾਇਓ ਆ, ਇੱਥੇ ਕੁਛ ਹਾਲਤਾਂ ਵਿੱਚ ਫਰਕ ਤਾਂ ਹੈਗਾ, ਪਰ ਜੇ ਕਹਿ ਦਿਓ ਲੋਕਾਂ ਦੀ ਮਾਨਸਿਕਤਾ ਅਸੀਂ ਇੱਥੇ ਵੀ ਬਦਲ ਸਕੇ ਹਾਂ, ਉਹ ਮਾਨਸਿਕਤਾ ਹਲੇ ਵੀ ਉੱਥੇ ਹੀ ਆ। ਹਲੇ ਵੀ ਉਸੇ ਤਰ੍ਹਾਂ ਸਾਰੇ ਫੰਕਸ਼ਨ, ਕੋਈ ਵੀ ਕਿਸੇ ਨੂੰ ਭਾਵਾਂ ਉਹ ਕਿਹਾ ਜਾਂਦਾ ਹੈਗਾ ਅਸੀਂ ਸਾਰੇ ਇੱਕ ਹਾਂ, ਪਰ ਮਾਨਸਿਕ ਤੌਰ ਤੇ ਇੱਕ ਦੂਜੇ ਨਾਲ ਫਰਕ ਜ਼ਰੂਰ ਰੱਖਦੇ ਹਾਂ। ਇਹੋ ਅਸੀਂ ਤਾਂ ਹੀ ਤਾਂ ਇਹੋ ਸਾਰੀਆਂ ਸੰਸਥਾਵਾਂ ਵੱਖਰੀਆਂ ਵੱਖਰੀਆਂ, ਅਸੀਂ ਜਿੰਨਾ ਚਿਰ ਇੱਥੇ ਆਪਣਾ ਉੱਥੋਂ ਤੋਂ ਲੁਕ ਛਲਾਕਣ ਕਰਕੇ ਆਪਣਾ ਜੇ ਇੱਕਾ ਇੱਥੋਂ ਹੀ ਸਾਰ ਲਈਏ, ਤਾਂ ਮੇਰਾ ਖਿਆਲ ਉਹ ਬਹੁਤ ਵੱਡੀ ਕੰਟਰੀਬਿਊਸ਼ਨ ਹੋਏਗੀ ਅੱਜ ਸਮਾਜ ਦੇ ਵਿੱਚ। ਇਹ ਤੁਹਾਡੇ ਲੇਖਾਂ ਦੇ ਲੇਖ ਦੇ ਵਿੱਚ ਜਿਹੜਾ ਮੇਨ ਜਿਹੜਾ ਵਿਸ਼ਾ ਮੈਨੂੰ ਇਹੋ ਲੱਗਾ ਕਿ ਇੱਥੇ ਇੱਕ ਬਹੁਤ ਸਾਨੂੰ ਧਿਆਨ ਦੇਣ ਦੀ ਲੋੜ ਆ, ਇੱਥੇ ਬੁੱਝਣ ਦੀ ਲੋੜ ਆ, ਤੇ ਇੱਥੇ ਅੱਜ ਸੋਚਣ ਦੀ ਲੋੜ ਹੈਗੀ ਆ। ਜੇ ਅਸੀਂ ਇੱਧਰ ਇਸ ਵਾਸਤੇ ਵੱਲ ਨੂੰ ਧਿਆਨ ਦੇ ਦਈਏ। ਡਾਕਟਰ ਸਾਹਿਬ ਜੀ, ਡਾਕਟਰ ਸਾਹਿਬ ਥੈਂਕ ਯੂ ਜੀ, ਥੈਂਕ ਯੂ, ਬਹੁਤ ਬਹੁਤ ਮਿਹਰਬਾਨੀ ਮੇਰੇ ਵੀਰ। ਇਹ ਤਾਂ ਸ਼ੀਤਲ ਸਿੰਘ ਗਿੱਲ ਹੋਣੀ ਸੀ ਲੈਸਟਰ ਤੋਂ, ਜਿਨ੍ਹਾਂ ਨੇ ਆਪਣੇ ਵਿਚਾਰ ਆਪਣੇ ਨਾਲ ਸਾਂਝੇ ਕੀਤੇ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ? ਮੇਰੇ ਤੋਂ ਅਜੇ ਵੀ 3 ਮਿੰਟ ਤੇ 40 ਸੈਕਿੰਡਸ ਹੈ, ਮੈਂ ਤੁਹਾਡੇ ਕੋਲ ਅਜੇ ਵੀ ਲੈ ਸਕਦਾ ਹੈਗਾ, ਕਿਉਂਕਿ ਇਹ ਜਿਹੜੀਆਂ ਗੱਲਾਂ ਹੈਗੀਆਂ ਜਿੰਨੀ ਦੇਰ ਅਸੀਂ ਇਹਨਾਂ ਨੂੰ ਕਨਫਰੰਟ ਨਹੀਂ ਕਰਦੇ ਹੈਗੇ, ਜਿੰਨੀ ਦੇਰ ਅਸੀਂ। ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲ ਰਹੇ ਜੀ? ਹਾਂਜੀ, ਮੈਂ ਜਸਰ ਬੋਲਦਾ ਜੀ, ਗਰਾਸਕੋ ਤੋਂ। ਹਾਂਜੀ ਜਸਰ ਸਾਹਿਬ, ਕੀ ਕਹਿਣਾ ਚਾਹੋਗੇ? ਮੈਂ ਮਹਾਰਾਜ ਅੱਧਾ ਘੰਟਾ ਹੋ ਗਿਆ, ਕੱਲ੍ਹ ਰਾਤ ਨੂੰ ਕਿਹਾ ਕਰੋ ਥੋੜ੍ਹਾ ਟਾਈਮ ਲਓ। ਥੈਂਕ ਯੂ, ਥੈਂਕ ਯੂ ਜੀ, ਥੈਂਕ ਯੂ, ਥੈਂਕ ਯੂ। ਵਿਸ਼ਾ ਤੁਹਾਡਾ ਇਜ਼ ਵੈਰੀ ਨਾਈਸ, ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਦੋ ਸਮਾਜ ਦੀਆਂ। ਦੇਖੋ, ਭਾਰਤੀ ਸਮਾਜ ਤੇ ਇੱਥੇ ਦਾ ਸਮਾਜ, ਸਾਨੂੰ ਇਹ ਹੀ ਸਮਝ ਲੈਣਾ ਚਾਹੀਦਾ ਕਿ ਇਸ ਸਮਾਜ ਨੇ ਸਾਰੀ ਦੁਨੀਆਂ ਤੇ ਰਾਜ ਕੀਤਾ। ਤੁਸੀਂ ਆਪਣੇ ਦੱਸ ਵੀ ਦਿੱਤਾ ਹੈਗਾ ਵੀ ਕਿੰਨਾ ਫਰਕ ਆ ਸਾਡੇ ਸਮਾਜ ਦਾ ਤੇ ਇੱਥੇ ਦੇ ਸਮਾਜ ਦਾ। ਹਾਂਜੀ, ਇਸੇ ਹੀ ਕਰਕੇ ਇਹਨਾਂ ਨੇ ਸਾਰੀ ਦੁਨੀਆਂ ਤੇ ਰਾਜ ਕੀਤਾ। ਅਸੀਂ ਜਿਹੜੇ ਕੂੜਾ ਕਰਕਟ ਵਿੱਚ ਫਸੇ ਹੋਏ ਆ ਨਾ, ਉਹ ਹਾਲੇ ਵੀ ਏਦਾਂ ਹੀ ਆ। ਹਾਂਜੀ ਹਾਂਜੀ ਹਾਂਜੀ, ਸਾਡੇ ਨੇਤਾਗਣ ਵੀ ਜਿਹੜੇ ਹੈਗੇ ਆ ਉਹ ਵੀ ਇਹਨਾਂ ਗੱਲਾਂ ਨੂੰ ਉਠਾਉਂਦੇ ਨੀ ਹੈਗੇ ਆ ਵੋਟਾਂ ਕਰਕੇ। ਜਿੱਥੇ ਬਾਬੇ ਜ਼ਿਆਦਾ ਰਸ਼ ਆ ਉੱਥੇ ਆਟਾ ਜਾਂਦੇ ਆ, ਉੱਥੇ ਜ਼ਿਆਦਾ ਲਿੰਕ ਜੋੜਦੇ ਆ। ਦੇਖੋ, ਅੱਜ ਵੀ ਇਹ ਗੱਲਾਂ ਹੋ ਰਹੀਆਂ, ਵਾਪਰ ਰਹੀਆਂ ਭਾਰਤ ਦੇ ਵਿੱਚ। ਮੈਂ ਕੱਲ੍ਹ ਨਿਊਜ਼ ਦੇਖੀ ਆ, ਕੇਰਲਾ ਦੇ ਵਿੱਚ ਅਮੀਰ ਬਣ ਲਈ ਪੁੱਤ ਲੈਣ ਲਈ ਦੋ ਔਰਤਾਂ ਦੀ ਬਲੀ ਦਿੱਤੀ ਆ। ਬਿਲਕੁਲ ਬਿਲਕੁਲ, ਦੋ ਔਰਤਾਂ ਦੀ ਬਲੀ ਦਿਖਾਲੀ ਆ, ਵੀ ਔਰਤਾਂ ਪਿੱਠ ਦਿਖਾਲੀ ਆ, ਉਦ ਨੂੰ ਮੂੰਹ ਆ ਬਾਬਿਆਂ ਨੂੰ, ਖੈਰ ਬਾਬਾ ਪਕੜ ਲਿਆ। ਪਰ ਇਹ ਇਹ ਜਿਹੜੀ ਪ੍ਰਥਾ ਸ਼ੁਰੂ ਹੋਈ ਆ, ਜਿਨ੍ਹਾਂ ਦੀ ਪੂਜਾ ਕਰਦੇ ਆ ਚਿਰਾਂ ਤੋਂ ਸਦੀਆਂ ਤੋਂ, ਇਹ ਪ੍ਰਥਾ ਹਾਲੇ ਵੀ ਚੱਲ ਰਹੀ ਆ। ਹਾਂਜੀ, ਕਿਉਂਕਿ ਮੈਂ ਸਿਰਫ ਵਿਸ਼ੇ ਦੇ ਨਾਲੇ ਘੁੰਮਣਾ ਸਿਰਫ ਥੋੜ੍ਹਾ ਹੀ ਟਾਈਮ ਰਹਿੰਦਾ। ਬਾਬਾ ਸਾਹਿਬ ਦੇ ਪ੍ਰਤਿਗਿਆ ਲਈ ਆ 14 ਅਕਤੂਬਰ ਦਾ ਜਿਹੜਾ ਉਹਨਾਂ ਦਾ ਧਰਮ ਦੀਕਸ਼ਾ ਆਇਆ, 21 ਪ੍ਰਤਿਗਿਆ ਦਿੱਲੀ ਦੇ ਵਿੱਚ 10,000 ਬੁੱਧਿਸਟ ਬਣੇ, ਉਹ ਪ੍ਰਤਿਗਿਆ ਜਿਹੜੀਆਂ ਲਈਆਂ ਇਹ ਲਈਆਂ
ਕਹਿਣਾ ਕਿ ਇਧਰੋਂ ਅਸੀਂ ਬੰਦ ਹੋਣਾ ਜਿਨ੍ਹਾਂ ਦੀ ਪੂਜਾ ਕਰਦੇ ਹਾਂ ਅਸੀਂ ਅੰਧ ਵਿਸ਼ਵਾਸ 'ਚ ਫਸੇ ਹਾਂ ਪਖੰਡ ਕਰਦੇ ਹਾਂ ਟਾਈਮ ਖਰਾਬ ਕਰਦੇ ਹਾਂ ਬੱਚਿਆਂ ਦੇ ਹੱਲ ਧਿਆਨ ਨਾ ਦੇਣ ਅਤੇ ਇੱਧਰ ਜ਼ਿਆਦਾ ਧਿਆਨ ਦਿੰਦੇ ਹਾਂ ਉਹ ਕਸਮਾਂ ਇਸੇ ਵਿਸ਼ੇ 'ਤੇ ਆ ਕਿ ਛੱਡਣੀਆਂ ਆ ਥੈਂਕ ਯੂ ਜੀ ਅੱਛਾ ਕੁਛ ਜਿਹੜੇ ਇਹਨਾਂ ਗੱਲਾਂ ਵਿੱਚ ਜ਼ਿਆਦਾ ਫਸੇ ਆ ਜਿਹੜੇ ਲੋਕਾਂ ਨੂੰ ਮਗਰ ਲਾਇਆ ਆ ਉਹਨੇ ਉੱਥੇ ਘੇਰਾ ਪਾ ਲਿਆ ਠੀਕ ਹੈ ਜਸਲ ਸਾਹਿਬ ਟਾਈਮ ਬਿਲਕੁਲ ਖਤਮ ਹੋ ਗਿਆ ਜਸਲ ਸਾਹਿਬ ਹਾਈਲਾਈਟ ਬਹੁਤ ਹੋ ਗਿਆ ਜਸਲ ਸਾਹਿਬ ਟਾਈਮ ਖਤਮ ਹੋ ਗਿਆ ਸੋਰੀ ਯਾਨੀ ਕਿ ਮੇਰੇ ਤੋਂ ਹੋਰ ਟਾਈਮ ਨਹੀਂ ਹੈਗਾ ਜਸਲ ਸਾਹਿਬ ਬਹੁਤ ਬਹੁਤ ਮਿਹਰਬਾਨੀ ਮੈਂ ਤੁਹਾਨੂੰ ਅਗਲੇ ਹਫ਼ਤੇ ਫਿਰ ਮਿਲੂੰਗਾ ਸੋਰੀ ਯਾਨੀ ਕਿ ਜਿਹੜੀਆਂ ਕਾਲਸ ਮੈਂ ਨਹੀਂ ਲੈ ਸਕਿਆ ਮੈਂ ਉਹਨਾਂ ਤੋਂ ਅਪੋਲੋਜੀ ਕਰਦਾ ਤੁਹਾਨੂੰ ਇਹ ਪ੍ਰੋਗਰਾਮ ਕਿਹੋ ਜਿਹਾ ਲੱਗਾ ਇਹਦੇ ਬਾਰੇ ਸਾਨੂੰ ਫੀਡਬੈਕ ਜ਼ਰੂਰ ਦਿਓ ਤੁਹਾਡਾ ਆਉਣ ਵਾਲਾ ਜਿਹੜਾ ਸਮਾਂ ਹੈਗਾ ਆਉਣ ਵਾਲਾ ਹਫ਼ਤਾ ਹੈਗਾ ਆਉਣ ਵਾਲੇ ਮਹੀਨੇ ਹੈਗੇ ਆਉਣ ਵਾਲੇ ਸਾਲ ਹੈਗੇ ਆ ਖੁਸ਼ੀਆਂ ਦੇ ਖੇੜਿਆਂ ਨਾਲ ਭਰੇ ਆਉਣ ਅਤੇ ਮੈਨੂੰ ਉਮੀਦ ਹੈ ਕਿ ਤੁਹਾਡਾ ਪਿਛਲਾ ਸਮਾਂ ਵੀ ਜਿਹੜਾ ਹੈਗਾ ਉਹ ਖੁਸ਼ੀਆਂ ਨਾਲ ਭਰਿਆ ਆਇਆ ਹੋਊਗਾ ਅਤੇ ਤੁਸੀਂ ਖੁਸ਼ ਮਿਜਾਜ ਰਹੋਗੇ ਮੇਰੀ ਇਹੀ ਤੁਹਾਨੂੰ ਜਿਹੜੀ ਹੈਗੀ ਵੈਲ ਵਿਸ਼ਿਜ਼ ਹੈ ਅਗਲੇ ਹਫ਼ਤੇ ਫਿਰ ਮਿਲਦਾ ਥੈਂਕ ਯੂ